ਅਕਾਲ ਪੁਰਖ ਦਾ ਧੰਨਵਾਦ ਕਰਦੇ ਹੋਏ ਖਾਲਸਾ ਫਤਿਹ ਬੁਲਾਵਾਂਗਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੌਕੇ ਤੇ ਪਹੁੰਚੇ ਟੀਚਰ ਸਾਹਿਬਾਨ ਤੇ ਮੇਰੇ ਪਿਆਰੇ ਵਿਦਿਆਰਥੀ ਸਾਥੀ, ਮੈਂ ਤੁਹਾਡੇ ਸਾਹਮਣੇ ਅੱਜ ਕਵਿਤਾ ਪੇਸ਼ ਕਰਨ ਜਾਵਾਂਗਾ, ਦੋ ਤੋਤਿਆਂ ਦੀ ਪੌਂ ਰੋਟੀ। ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਤੇ ਮੈਂ ਬੀ ਬਾਕ ਸੋਫਟਵੇਅਰ ਦਾ ਵਿਦਿਆਰਥੀ ਹਾਂ। ਦੋ ਟੋਟਿਆਂ ਦੇ ਵਿੱਚ ਪੌ ਟੁੱਟੀ, ਦੋ ਟੋਟਿਆਂ ਦੇ ਵਿੱਚ ਪੌ ਟੁੱਟੀ, ਇੱਕ ਮਹਿਲਾ ਦਾ ਇੱਕ ਟੋਕਾਂ ਦਾ, ਦੋ ਤੜੀਆਂ ਵਿੱਚ ਖਲਕਤ ਵੰਡੀ, ਇੱਕ ਲੋਕਾਂ ਦਾ ਇੱਕ ਜੋਕਾਂ ਦਾ। ਕੋਈ ਵੇਲਾ ਸੀ ਵੰਡਕਾਰਾਂ ਨੇ ਦੁਨੀਆ ਨੂੰ ਪੜਿਆ ਵੰਡਿਆ ਸੀ, ਵਿੱਥਾਂ ਵਿੱਚ ਵਿੱਥਾਂ ਹੋਰ ਵਾਧਾ, ਜਨਤਾ ਨੂੰ ਡਾਡਾ ਤਰ ਲਿਆ ਸੀ। ਕੁਝ ਪਾਈਆਂ ਵਿੱਥਾਂ ਵਰਨ ਦੀਆਂ, ਕੁਝ ਵਾਹੀਆਂ ਲੀਕਾਂ ਧਰਮ ਦੀਆਂ, ਫਿਰ ਕੰਧਾਂ ਕਰਮ ਕੁਕਰਮ ਦੀਆਂ, ਫਿਰ ਤੁੰਦਾਂ ਅੰਨੇ ਭਰਮ ਦੀਆਂ, ਫਿਰ ਵਿੱਥਾਂ ਲਿਪੀ ਜਵਾਨ ਦੀਆਂ, ਫਿਰ ਪਹਿਰਾਵੇ ਤੇ ਵੇਸ਼ ਦੀਆਂ, ਫਿਰ ਸੱਭਿਅਤਾ ਸੱਭਿਆਚਾਰ ਦੀਆਂ, ਫਿਰ ਦੇਸ਼ ਅਤੇ ਪ੍ਰਦੇਸ਼ ਦੀਆਂ। ਜਨਤਾ ਨੂੰ ਥੂਹ ਨਾਲ ਲੱਗਣ ਦਿੱਤਾ ਇਹਨਾਂ ਜਾਦੂਗਰਾਂ ਵਿਤਕਰਾਂ ਨੇ, ਅਸਲਤਾ ਵਿੱਚ ਨੇ ਦੋ ਵਿੱਥਾਂ, ਬਾਕੀ ਸਭ ਕੁੜੀਆਂ ਪੜਾ ਨੇ। ਕੁਝ ਚੇਤਨ ਸੇ ਜਵਾਨ ਨੇ ਖੁਦ ਵਿਤਕਰਾਂ ਤਾਈਂ ਵੰਗਰਿਆ ਜਦ, ਛਾਈ ਮਾਈ ਕਰ ਵਿੱਥਾਂ ਨੂੰ ਅਸਲਤਾ ਤਾਈਂ ਵੰਗਰਿਆ ਜਦ। ਤਦ ਕਿਰਤ ਕ੍ਰਿਸ਼ਨਾ ਉੱਠੇ ਕਾਲੀ ਤੇ ਰਾਤ ਬੋਲੀ ਰਾਤ ਮੁੱਕੀ, ਗੱਲ ਗਈ ਮਣੀਜੀ ਲੋਕਾਂ ਦੀ ਤੇ ਸਮਰਾਜ ਵਿੱਚ ਬਾਤ ਮੁੱਕੀ, ਤੇ ਸਮਰਾਜ ਦੀ ਬਾਤ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਓ ਵਿਛੜੇ ਨੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਹਾਂਜੀ ਦੀ ਜੂਨੀ ਸਾਡਾ ਹਾਂਜੀ ਦੀ ਜੂਨ ਆਇਆ ਦਾ, ਸਾਡਾ ਦਿਲ ਜਲਿਆ ਦਿਲ ਗੀਰਾ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਇਹ ਜਾਣਦੀਆਂ ਕੁਝ ਸ਼ੋਖ ਜਿਹੇ ਰੰਗਾਂ ਦਾ ਹੀ ਨਾ ਤਸਵੀਰਾਂ ਹੈ। ਜਦ ਹਟ ਗਏ ਅਸੀਂ ਇਸ਼ਕੇ ਦੀ ਮੁੱਲ ਕਰ ਬੈਠੇ ਤਸਵੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਓ ਵਿਛੜੇ ਨੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਨੂੰ ਲੱਖਾਂ ਦਾ ਤਨ ਲੱਭ ਗਿਆ ਪਰ ਇੱਕ ਦਾ ਮਨ ਵੀ ਨਾ ਮਿਲਿਆ। ਸਾਨੂੰ ਲੱਖਾਂ ਦਾ ਤਨ ਲੱਭ ਗਿਆ ਪਰ ਇੱਕ ਦਾ ਮਨ ਵੀ ਨਾ ਮਿਲਿਆ। ਕਿਆ ਲਿਖਿਆ ਕਿਸੇ ਮੁਕਦਰ ਸੀ, ਕਿਆ ਲਿਖਿਆ ਕਿਸੇ ਮੁਕਦਰ ਸੀ, ਹੱਥਾਂ ਦੀਆਂ ਚਾਰ ਲਕੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਸਾਡਾ ਨਦੀਓ ਵਿਛੜੇ ਨੀਰਾਂ ਦਾ। ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ। ਇਹ ਮੇਰੀ ਹੱਥ ਲਿਖਤ ਕਵਿਤਾ ਹੈ ਜਿਸ ਦਾ ਵਿਸ਼ਾ ਹੈ ਅਤੀਤ। ਇੱਕ ਸ਼ਖਸ ਸੀ, ਲੱਗੇ ਜੋ ਮੇਰਾ ਹੀ ਅੱਖ ਸੀ, ਮੇਰੇ ਬਹੁਤ ਕਰੀਬ ਸੀ, ਦਿਲ ਲੁੱਟਣ ਵਿੱਚ ਕਾਫੀ ਅਰੀਬ ਸੀ, ਦਿਲਬਰ ਸੀ, ਦਿਲਕਸ਼ ਸੀ, ਉਹਦੇ ਨਾਲ ਵੀ ਤਾਂ ਮੈਂ ਖੁਸ਼ ਸੀ, ਫਿਰ ਕੀ ਵਜ੍ਹਾ ਸੀ ਵੱਖ ਹੋਣ ਦੀ, ਇੱਕ ਦੂਜੇ ਪਿੱਛੇ ਕੱਖ ਹੋਣ ਦੀ, ਗਿਲੇ ਸ਼ਿਕਵੇ ਲੱਖ ਹੋਣ ਦੀ। ਫੁੱਲਾਂ ਲੱਦਿਆ ਟਾਣਾ ਸੀ ਉਹ, ਜਿੱਥੇ ਸਕੂਨ ਮਿਲਦਾ ਸੀ ਉਹ ਮੇਰਾ ਥਾਂ ਟਿਕਾਣਾ ਸੀ। ਤਨ ਤੇ ਸਾਦਾ ਜਿਹਾ ਬਾਣਾ ਸੀ, ਬੁਰਾ ਉਹ ਤਾਂ ਬਣਦਾ ਗਿਆ ਕਿਉਂਕਿ ਮੈਥੋਂ ਦੂਰ ਵੀ ਤਾਂ ਜਾਣਾ ਸੀ। ਬਰੀਕ ਜਿਹੀਆਂ ਅੱਖਾਂ ਜਿਵੇਂ ਚੀਥਾਂ ਵਿੱਚੋਂ ਸੂਰਜ ਝਾਕਦਾ ਹੋਵੇ, ਮੈਂ ਸਦਰਾਂ ਫੜ ਫੜ ਰੱਖੀਆਂ ਜਿਵੇਂ ਕੋਈ ਖੋ ਲੈ ਜਾਂਦਾ ਹੋਵੇ।
नसीब मेरा ओनू मेथों खोंदा रहा, पर कमला दिल मेरा ओनू फिर भी टोंदा रहा। जैसा भी सी बुरा भला, मेरिया नादान अखा नू फिर भी सोंदा रहा। यार दा दिल विच खंजर उतरे, पढ़ पढ़ ओदे इश्क दे पत्रे। होना ओदा जिवे रब दी नवाजिश, ना होना जिवे कायनात दी साजिश। इंतजार रहंदा है हुण ओदा नहीं मौत दा, आप फौत होवां इन्नी हिम्मत नहीं। डोली ना मंजूर सी किस्मत नू, जनाजे दा सफर कबरां तीक सही। जनाजे दा सफर कबरां तीक सही। जदों विचारां दी तलवार तिखी हो जे, जदों विचारां दी तलवार तिखी हो जे, जिंदरे उदों गुलामी दे खुल जांदे, जिंदरे उदों गुलामी दे खुल जांदे। दिलां अंदर जे चाह होवे आजादी दा, दिलां अंदर जे चाह होवे आजादी दा, खून लखां ही वीरां दे डुल जांदे, खून लखां ही वीरां दे डुल जांदे। जदों भगत सिंह वरगे जाना वारदे ने, जदों भगत सिंह वरगे जाना वारदे ने, झंडे उदों आजादी दे झुल जांदे, झंडे उदों आजादी दे झुल जांदे। ओह आशिक सी आजादी दे, ओह आशिक सी आजादी दे, ओह रस्ता नवा बना गए ने। किंज अणख नाल है जीना मित्रो, किंज अणख नाल है जीना मित्रो, सानू ओह सिखा गए ने, सानू ओह सिखा गए ने। लाके जिंदड़ी देश दे लेखे, लाके जिंदड़ी देश दे लेखे, जो कहा ओह करके वखा गए ने, जो कहा ओह करके वखा गए ने। बंद करो बीबा झूठियां होर दुकानां नूं, बंद करो बीबा झूठियां होर दुकानां नूं, ओ दुनिया दे बंदेओ पूजो ओना नेक इंसानां नूं। देश दी खातर वार गए जो, देश दी खातर वार गए जो, प्यारियां प्यारियां जानां नूं, प्यारियां प्यारियां जानां नूं। जोना हुंदा उस मर्द दा, जोना हुंदा उस मर्द दा, जो देश दे लई मरदा ए, अपने देश कौम दी खातर जीवन अर्पण करदा ए, अपने देश कौम दी खातर जीवन अर्पण करदा ए। बंद करो बीबा झूठियां होर दुकानां नूं, ओ दुनिया दे बंदेओ पूजो ओना नेक इंसानां नूं। देश दी खातर वार गए जो, देश दी खातर वार गए जो, प्यारियां प्यारियां जानां नूं, प्यारियां प्यारियां जानां नूं। सेवा देश दिए जिंदड़िए बड़ी औखी, सेवा देश दिए जिंदड़िए बड़ी औखी, गल्लां करनियां बड़ियां सखालियां ने, गल्लां करनियां बड़ियां सखालियां ने। जिन्ना देश सेवा विच पैर पाया, जिन्ना देश दी सेवा विच पैर पाया, ओना मुसीबतां देखियां बारियां ने, ओना मुसीबतां देखियां बारियां ने। किन्ने साहसी सी ओ वीर साडे, किन्ने साहसी सी ओ वीर साडे, सूली ते चढ़दे वी जय हिंद दे नारे लौंदे रहे, जय हिंद दे नारे लौंदे रहे। मौत दे नेड़े आके वी, मौत दे नेड़े आके वी, इनकलाब जिंदाबाद ओ गौंदे रहे, इनकलाब जिंदाबाद, इनकलाब जिंदाबाद ओ गौंदे रहे। धन्यवाद। देखे तुम्हें अनगिनत इंसान इत्थे, देखे तुम्हें अनगिनत इंसान इत्थे, जिगर कहियां दा विच इतिहास होया, अखां गियां चुंदिया संसार दियां, पटने विच जग नूरी प्रकाश होया, आया अल्लाह दा रूप है जग अंदर, पीकन शांत उदो विश्वास होया, इस जगत समाचे नूं देखन लई प्रगट मर्द गमड़ा खास होया, प्रगट मर्द गमड़ा खास होया, पटने शहर दी पावन तत उत्ते पंज खालसे दा साजन थार आया, ढैंडी कलां दे खर्च कढ़ने लई चढ़दी कला दा सी अवतार आया, समझे जांदे सी नीवे अछूत जड़े, ओना ताई बनाउन सरदार आया, ओना ताई बनाउन सरदार आया। मुर्दा दिला अंदर जान पाउन खातर कलगी तड़ सी अभी संसार आया, समय समय ते बिजलियां कड़क पईयां छोटी उम्र तो ही मौत मार उते, नौ साल दा पिता सी बाद ते साया रहा नासी बरखुरदार उते, साया रहा नासी बरखुरदार उते, अखां सामे नजारे तक रहे सी
ਹੋਣੀ ਪਤਨੀ ਸਾਰੇ ਪਰਿਵਾਰ ਉੱਤੇ ਅਣਖੀ ਕੌਮ ਦੀ ਸਾਜਨਾ ਕਰਨ ਦੇ ਲਈ ਕਿੱਟੀ ਪਰਖ ਤਲਵਾਰ ਦੀ ਤਾਰ ਉੱਤੇ ਕਿੱਟੀ ਪਰਖ ਤਲਵਾਰ ਦੀ ਤਾਰ ਉੱਤੇ ਕੇਸ ਕਰਤੇ ਬਖਸ਼ ਕੇ ਦਾਤ ਅੰਮ੍ਰਿਤ ਸਾਨੂੰ ਸਿੰਘ ਸਜਾਇਆ ਸੀ ਪਾਤਸ਼ਾਹ ਨੇ ਦਾਤ ਅੰਮ੍ਰਿਤ ਦੀ ਮੰਗ ਫਿਰ ਚੇਲਿਆਂ ਤੋਂ ਆਪਣਾ ਗੁਰੂ ਬਣਾਇਆ ਸੀ ਪਾਤਸ਼ਾਹ ਨੇ ਆਪਣੇ ਪੁੱਤਰਾਂ ਤੋਂ ਪਿਆਰੇ ਖਾਲਸੇ ਤੋਂ ਖਾਨਦਾਨ ਮਤਾਇਆ ਸੀ ਪਾਤਸ਼ਾਹ ਨੇ ਜੋ ਕੁਝ ਕੋਈ ਨਹੀਂ ਦੁਨੀਆਂ 'ਚ ਕਰ ਸਕਿਆ ਉਹ ਕਰ ਵਿਖਾਇਆ ਸੀ ਪਾਤਸ਼ਾਹ ਨੇ ਉਹ ਕਰ ਵਿਖਾਇਆ ਸੀ ਪਾਤਸ਼ਾਹ ਨੇ ਸੁੱਤੀਆਂ ਸੁੱਤੀਆਂ ਸ਼ਕਤੀਆਂ ਤਾਈਂ ਜਗਾ ਕੇ ਤੇ ਗੁਨਾਹ ਕੀਤਾ ਸੀ ਆਤਮ ਵਿਸ਼ਵਾਸ ਪੈਦਾ ਗੱਲ ਕਰਕੇ ਡੰਗੀ ਦੀ ਚੌੜ ਉੱਤੇ ਜੀਵਨ ਜਿਉਣ ਲਈ ਕੀਤਾ ਸੀ ਉਲਾਸ ਪੈਦਾ ਜੀਵਨ ਜਿਉਣ ਲਈ ਕੀਤਾ ਸੀ ਉਲਾਸ ਪੈਦਾ ਸਰਬ ਕਲਾ ਸੰਪੂਰਨ ਦਸ਼ਮੇਸ਼ ਜੀ ਨੇ ਟੁੱਟੇ ਦਿਲਾਂ 'ਚ ਕੀਤਾ ਤਰਵਾਸ ਪੈਦਾ ਢੈਂਡੀ ਕਲਾ ਦੀ ਕੱਢ ਕੇ ਦਿਲਾਂ ਵਿੱਚੋਂ ਚੜ੍ਹਦੀ ਕਲਾ ਕੀਤਾ ਅਹਿਸਾਸ ਪੈਦਾ ਚੜ੍ਹਦੀ ਕਲਾ ਦਾ ਕੀਤਾ ਅਹਿਸਾਸ ਪੈਦਾ ਪਾਵਨਪੁਰੀ ਨੰਦ ਨੂੰ ਛੱਡ ਕੇ ਤੇ ਕਲਗੀ ਵਾਲਾ ਚੱਲਿਆ ਖਿੜੇ ਮੱਥੇ ਕਲਿਆ ਜੰਗ ਦੇ ਵਿੱਚ ਅਜੀਤ ਯੋਧਾ ਫਿਰ ਜੁਚਾਰ ਵੀ ਕਲਿਆ ਖਿੜੇ ਮੱਥੇ ਵਗਿਆ ਨੈਣੋ ਦਰਿਆ ਨਾ ਹੰਝੂਆਂ ਦਾ ਸੀਨੇ ਵਿੱਚ ਹੀ ਠੱਲਿਆ ਖਿੜੇ ਮੱਥੇ ਜਿਹੜਾ ਦੁੱਖ ਨਹੀਂ ਕੋਈ ਵੀ ਝੱਲ ਸਕਦਾ ਉਹ ਦਸ਼ਮੇਸ਼ ਨੇ ਝੱਲਿਆ ਖਿੜੇ ਮੱਥੇ ਖੂਨੀ ਗੜੀ ਚਮਕੌਰ ਦੀ ਜੰਗ ਅੰਦਰ ਨਾਲ ਬੱਚਿਆਂ ਦੇ ਬੱਚੇ ਠਹਿਕਦੇ ਸੀ ਬੱਛ ਦੀਨਾਂ ਦੀ ਜਦ ਦਸ਼ਮੇਸ਼ ਕਰਦੇ ਦੁਸ਼ਮਣ ਤੜਪਦੇ ਸੀ ਨਾਲ ਫੈਂਕਦੇ ਸੀ ਬੱਛ ਦੀਨਾਂ ਦੀ ਜਦ ਦਸ਼ਮੇਸ਼ ਕਰਦੇ ਦੁਸ਼ਮਣ ਤੜਪਦੇ ਸੀ ਨਾਲੇ ਫੈਂਕਦੇ ਸੀ ਚਾਲੀ ਸੂਰਮੇ ਦੇ ਵੱਡੇ ਨਾਲ ਦੋਵੇਂ ਦਸਮ ਪਿਤਾ ਦੀ ਮਹਿਕ ਨਾਲ ਮਹਿਕਦੇ ਸੀ ਵਾਰੋ ਵਾਰੀ ਫਿਰ ਟੁੱਟ ਗਏ ਕੁੱਲ ਦੋਵੇਂ ਜਿਹੜੇ ਸਿੱਖੀ ਦੇ ਬਾਗ ਵਿੱਚ ਟਹਿਕਦੇ ਸੀ ਜਿਹੜੇ ਸਿੱਖੀ ਦੇ ਬਾਗ ਵਿੱਚ ਟਹਿਕਦੇ ਸੀ ਹੁਕਮ ਖਾਲਸਾ ਪੰਥ ਦਾ ਮੰਨ ਕੇ ਤਾੜੀ ਮਾਰ ਕੇ ਜਾਂਦਾ ਦਰਤਾਰ ਤੱਕੋ ਨਾ ਬਾਜ ਨਾ ਤਾਜ ਨਾ ਲੋ ਲਸਕਰ ਪੈਦਲ ਜਾ ਰਿਹਾ ਥਾ ਸਵਾਰ ਤੱਕੋ ਸੇਜ ਕੰਡਿਆ ਦੀ ਤਕੀਆ ਟਿੰਡਾ ਏ ਗਗਨ ਰੂਪੀ ਰਜਾਈ ਵਿੱਚ ਕਾ ਤੱਕੋ ਮਾਛੀ ਵਾੜ ਦੇ ਜੰਗਲਾਂ ਵਿੱਚ ਸੁੱਤਾ ਬਾਰੰਬਾਰ ਤੱਕੋ ਬਾਰ ਬਾਰ ਤੱਕੋ ਦੱਸਿਆ ਮਾਹੀ ਜਦ ਕਲਗੀਆਂ ਵਾਲੇ ਨੂੰ ਫੁੱਲ ਟੈਣੀਓ ਡਿੱਗੇ ਨੇ ਟੁੱਟ ਕੇ ਮਾਤਾ ਗੁਜਰੀ ਆਖਰ ਫਿਰ ਪਾਏ ਚਾਲੇ ਜਿੰਨਾ ਲਾਏ ਛਾਤੀ ਕੁੱਟ ਕੁੱਟ ਕੇ ਚਿੰਚਨੀਆਂ ਨੀਹਾਂ 'ਚ ਸੁਣ ਮਾਤਨ ਜਿੰਦਾ ਸੰਗਤ ਹੋਈ ਉਦੋਂ ਫੁੱਟ ਫੁੱਟ ਕੇ ਸੰਗਤ ਹੋਈ ਉਦੋਂ ਫੁੱਟ ਫੁੱਟ ਕੇ ਜਲਮ ਜਲ ਜਲਮ ਦੀ ਕਿਹਾ ਹੁਣ ਗਈ ਪੁੱਟੀ ਦਸਮ ਪਿਤਾ ਨੇ ਕਾਹੀ ਨੂੰ ਫੁੱਟ ਕੇ ਤੇ ਦਸਮ ਪਿਤਾ ਦੇ ਗੁਣ ਨਹੀਂ ਗਏ ਜਾਂਦੇ ਸੰਤ ਸਿਪਾਹੀ ਸੀ ਪਿਨੀਤ ਨਿਵਾਲ ਵੀ ਸੀ ਯੋਧੇ ਸੂਰਮੇ ਵੀਰ ਜਰਨੈਲ ਭਾਰੀ ਕੋਮਲ ਜਿੱਤ ਤੇ ਬੜੇ ਨਿਰਮਾਣ ਵੀ ਸੀ ਸ਼ਾਇਰ ਸਨ ਕਮਾਲ ਦੇ ਪਾਤਸ਼ਾਹ ਦੀ ਕਰਦੇ ਕਈਆਂ ਦਾ ਜੱਜ ਸਨਮਾਨ ਸੀ ਕਰਦੇ ਕਈਆਂ ਦਾ ਜੱਜ ਸਨਮਾਨ ਸੀ ਧੰਨਵਾਦ ਇੱਕ ਸੱਚਾ ਦੋਸਤ ਸ਼ੁਦਾਈ ਹੁੰਦਾ ਪਰ ਹਰ ਮਰਜ਼ ਦੀ ਦਵਾਈ ਹੁੰਦਾ ਔਖੇ ਸੌਖੇ ਰਾਮਾਂ ਦੇ ਵਿੱਚ ਰੱਬ ਦੇ ਵਾਂਗ ਸਹਾਈ ਹੁੰਦਾ ਸ਼ੁਦਾਈ ਹੁੰਦਾ ਕਦੇ ਮਾਂ ਕਦੇ ਪਿਓ ਬਣ ਜਾਂਦਾ ਪਰ ਅਕਸਰ ਵੱਡਾ ਬਾਈ ਹੁੰਦਾ ਚੰਗਾ ਕਰੀਏ ਮੰਦਾ ਕਰੀਏ ਔਰ ਸਦਾ ਹੀ ਹੱਕ 'ਚ ਗਵਾਈ ਹੁੰਦਾ ਸ਼ੁਦਾਈ ਹੁੰਦਾ ਵਿੰਗ ਵਾਲ ਨਾ ਛਲ ਹੁੰਦਾ ਭੀੜ ਪਈ ਤੇ ਹੱਲ ਹੁੰਦਾ ਸਾਰੀ ਦੁਨੀਆ ਇੱਕ ਪਾਸੇ ਉਹ ਕੱਲਾ ਹੀ ਸਾਡੇ ਵੱਲ ਹੁੰਦਾ ਅੱਖ ਮੀਚ ਕੇ ਕੀਤੇ ਕਿਸੇ ਚੰਗੇ ਕਰਮ ਦੀ ਕਮਾਈ ਹੁੰਦਾ ਸ਼ੁਦਾਈ ਹੁੰਦਾ ਸਾਡੇ ਲਈ ਸੀਨਾ ਤਾਨ ਲੈਂਦਾ ਬਿਨ ਬੋਲਿਆ ਹੀ ਸਭ ਕੁਛ ਜਾਣ ਲੈਂਦਾ ਜਿੰਨਾ ਮਰਜ਼ੀ ਖਿੜਕੇ ਹੱਸ ਲਈਏ ਔਰ ਰੋਈ ਅੱਖ ਪਹਿਚਾਨ ਲੈਂਦਾ ਕਦੇ ਤੇ ਗੁੱਸਾ ਸੱਪ ਵਰਗਾ ਤੇ ਕਦੇ ਮਿੱਠੀ ਲੜਾਈ ਹੁੰਦਾ ਸ਼ੁਦਾਈ ਹੁੰਦਾ ਜਿਹਨੂੰ ਖਾਲੀ ਭਰੀ ਨਾਲ ਮਤਲਬ ਨਹੀਂ ਜਿਹਨੂੰ ਜੇਬ ਖਰੀ ਨਾਲ ਮਤਲਬ ਨਹੀਂ ਜਿੱਥੇ ਨਜ਼ਰਾਂ ਘੂਰਦੀਆਂ ਉੱਥੇ ਬੇਲੀ ਸਾਈ ਹੁੰਦਾ ਸ਼ੁਦਾਈ ਹੁੰਦਾ ਸਿਰ ਨਾਲ ਮੱਥਾ ਲਾਉਣਾ ਪੈਂਦਾ ਸਮਝ ਨਾਲ ਸਮਝਾਉਣਾ ਪੈਂਦਾ ਜਿਗਰ ਦਾ ਜਾਨੀ ਰੁੱਸਦੇ ਕਿੱਦਾਂ ਹੋਏ ਰੁੱਸਿਆ ਯਾਰ ਮਨਾਉਣਾ ਪੈਂਦਾ ਜੋ ਸਾਡਾ ਪਰਛਾਵਾਂ ਬਣਜੇ ਉਹਦਾ ਨਾਮ ਖੁਦਾਈ ਹੁੰਦਾ ਇੱਕ ਸੱਚਾ ਦੋਸਤ ਸ਼ੁਦਾਈ ਹੁੰਦਾ ਪਰ ਹਰ ਮਰਜ਼ੀ ਦਵਾਈ ਹੁੰਦਾ ਔਖੇ ਸੌਖੇ ਰਾਮਾਂ ਦੇ ਵਿੱਚ ਰੱਬ ਦੇ ਵਾਂਗ ਸਹਾਈ ਹੁੰਦਾ ਸ਼ੁਦਾਈ ਹੁੰਦਾ ਧੰਨਵਾਦ ਘਰ ਦਾ ਜੀ ਹੀ ਨਹੀਂ ਹੁੰਦਾ ਸਾਰੇ ਜੀਆਂ ਦੀ ਯਾਰ ਹੁੰਦਾ ਬੱਚਾ ਜਦੋਂ ਘਰ ਹੁੰਦਾ ਇੱਕ ਕਮਰੇ ਵਿੱਚ ਹੀ ਨਹੀਂ ਹੁੰਦਾ ਘਰ ਦੇ ਕੋਨੇ ਕੋਨੇ ਤੇ ਕਣ ਕਣ ਵਿੱਚ ਹੁੰਦਾ ਬੱਚਾ ਜੋ ਸਭ ਚੀਜ਼ਾਂ ਵਿੱਚ ਚਮਕਦਾ ਸਭ ਵਸਤਾਂ ਵਿੱਚ ਵਸਦਾ ਟੀਵੀ ਵਿੱਚ ਟਰੰਕ ਵਿੱਚ ਮੰਜਾ ਮੇਜਾਂ ਮੰਜਿਆਂ ਵਿੱਚ ਕਿਤਾਬਾਂ ਕੁਰਸੀਆਂ ਵਿੱਚ
ਪਰਦਿਆਂ ਪੱਖਿਆਂ ਵਿੱਚ ਬਿਸਤਰਾ ਬਰਤਨਾਂ ਵਿੱਚ ਬੱਚੇ ਨਾਲ ਘਰ ਸਾਂ ਰਹਿੰਦਾ ਹੈ। ਕੰਧਾਂ ਧੜਕਦੀਆਂ ਨੇ, ਛੱਤਾਂ ਛਣਕਦੀਆਂ ਨੇ ਤੇ ਖਿੜਕੀਆਂ ਹੱਸਦੀਆਂ ਨੇ। ਬੱਚਾ ਜਦੋਂ ਬਿਮਾਰ ਹੁੰਦਾ ਪੂਰਾ ਘਰ ਬਿਮਾਰ ਹੁੰਦਾ ਹੈ। ਬੱਚੇ ਬਿਨਾਂ ਰਾਤੀ ਚੰਨ ਨਹੀਂ ਚੜ੍ਹਦਾ, ਤਾਰੇ ਨਾ ਟਿਮਟਮਾਉਂਦੇ, ਕਾਂ ਤੇ ਤਰੇ ਨਹੀਂ ਪੈਂਦੀ, ਵਿਹੜੇ 'ਚ ਧੁੱਪ ਨਹੀਂ ਖਿੜਦੀ। ਘਰਾਂ ਨੂੰ ਵਸਣ ਲਈ, ਬੰਦਿਆਂ ਨੂੰ ਰਸਣ ਲਈ ਬੱਚਿਆਂ ਦਾ ਸਾਥ ਚਾਹੀਦਾ ਹੈ, ਜਾਂ ਫਿਰ ਬੰਦਾ ਖੁਦ ਹੀ ਬੱਚਿਆਂ ਵਰਗਾ ਆਪ ਚਾਹੀਦਾ ਹੈ। ਧੰਨਵਾਦ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ। ਮਿਰਚਾਂ ਜਹਿਰੋ ਕੌੜੀਆਂ, ਮਿਰਚਾਂ ਸਿਰ ਸੜੀਆਂ, ਕਿੱਧਰੋਂ ਲੈ ਨਾ ਜਾਣੀਆਂ ਵਿਹੜੇ ਵਿੱਚ ਵੜੀਆਂ। ਪਹਿਲੀ ਭਰਮੀ ਫਸਲ ਇਹਨਾਂ ਦੀ ਉਦੋਂ ਲੱਗੀ ਜਦੋਂ ਆਪੇ ਪੰਜਾਬੀਆਂ ਪੰਜਾਬੀ ਛੱਡੀ, ਅਤੇ ਫਿਰ ਅਗਲੀ ਫਸਲ ਦੇ ਬੀ ਗਏ ਖਿਲਾਰੇ, ਵੱਡੇ ਗਏ ਨਿਰਦੋਸ਼ ਜਦੋਂ ਰਾਹ ਜਾਂਦੇ ਮਾਰੇ। ਵੱਢਣ ਵਾਲੇ ਕੌਣ ਸਨ ਇਹ ਭੇਤ ਨਾ ਲੱਗਾ, ਪਰ ਬੇਦੋਸ਼ਾਂ ਦਾ ਖੂਨ ਤਾਂ ਪੱਗਾਂ ਸਿਰ ਲੱਗਾ। ਉਹੀ ਛਿੱਟੇ ਖੂਨ ਦੇ ਬਣ ਗਏ ਬਹਾਨਾ, ਸਾਡੀ ਪੱਗ ਨੂੰ ਪੈ ਗਿਆ ਆਪਣਾ ਬੇਗਾਨਾ। ਪੱਤੇ ਬੂਟੇ ਡੋਡੀਆਂ ਫੁੱਲਾਂ ਦੀਆਂ ਲੜੀਆਂ, ਸਭ ਕੁਛ ਅੱਗ ਵਿੱਚ ਸੜ ਗਿਆ, ਮਿਰਚਾਂ ਨਾ ਸੜੀਆਂ। ਉਹ ਮਿਰਚਾਂ ਜ਼ਹਿਰੀਲੀਆਂ ਇਹਦੇ ਸਿਰ ਤੋਂ ਵਾਰੋ, ਸਿਰ ਤੋਂ ਵਾਰੋ ਵਾਰ ਕੇ ਅੱਗ ਦੇ ਵਿੱਚ ਸਾੜੋ। ਅੱਗ ਪਿੱਤਰਾਂ ਦੀ ਜੀਵ ਹੈ, ਉਹਦੀ ਭੇਟਾਂ ਚਾੜੋ, ਉਹ ਪਿੱਤਰਾਂ ਦਾ ਬੀਜਿਆ ਬੀਤੇ ਸੰਗ ਸਾੜੋ। ਲੱਗੀ ਨਜ਼ਰ ਪੰਜਾਬ ਨੂੰ, ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਅੱਜ ਮੈਂ ਮਿਲਿਆ, ਲੱਭੀਆਂ ਲੰਬੀਆਂ ਬਾਤਾਂ ਚੱਲੀਆਂ ਨੇ, ਕੁਝ ਕੁ ਪੁਰਾਣੇ ਵਕਤ ਦੀਆਂ ਆਸਾਂ ਯਾਦਾਂ ਠੱਲੀਆਂ ਨੇ। ਬੇਫਿਕਰ ਅਜਿਹਾ ਬਚਪਨ ਕਿੱਥੇ ਉਡਾਰੀ ਮਾਰ ਗਿਆ, ਸਭੇ ਚਿਹਰੇ ਦੀ ਰੌਣਕ ਪਤਾ ਨਹੀਂ ਕਿੱਥੇ ਹਾਰ ਗਿਆ। ਜਿਨ੍ਹਾਂ ਯਾਰਾਂ ਨਾਲ ਫਿਰਦੇ ਸੀ ਕੰਮਾਂ ਕਾਰਾਂ ਵਿੱਚ ਰੁੱਝ ਗਏ ਨੇ, ਜਿਨ੍ਹਾਂ ਚਿਹਰਿਆਂ ਤੇ ਹਾਸੇ ਸੀ ਅੱਜ ਹੋਰ ਚਿਹਰੇ ਬੁੱਝ ਗਏ ਨੇ। ਬਚਪਨ ਸਾਡਾ ਖੁੱਝ ਗਿਆ, ਜ਼ਿੰਮੇਵਾਰੀਆਂ ਆ ਗਈਆਂ। ਅੱਜ ਮੈਂ ਮਿਲਿਆ, ਲੰਬੀਆਂ ਬਾਤਾਂ ਚੱਲੀਆਂ ਨੇ। ਧੰਨਵਾਦ। ਸਾਡੀ ਜ਼ਿੰਦਗੀ 'ਚ ਹਮੇਸ਼ਾ ਇੱਕ ਵੇਲਾ ਆਉਂਦਾ ਹੈ ਜਦੋਂ ਸਾਡੀ ਜ਼ਿੰਦਗੀ 'ਚ ਨਮੋਸ਼ੀ ਛਾ ਜਾਂਦੀ ਹੈ। ਬਸ ਉਸੇ ਨਮੋਸ਼ੀ ਨੂੰ ਇੱਕ ਉੱਚੀ ਆਸ ਰੱਖਦੇ ਹੋਏ ਅੱਗੇ ਵਧਣ ਦੀ ਪ੍ਰੇਰਣਾ ਦੇਣਾ ਵੀ ਇਸ ਕਵਿਤਾ ਦਾ ਮਕਸਦ ਹੈ। ਸੁਰਜੀਤ ਪਾਤਰ ਜੀ ਆਖਦੇ ਹਨ, ਜੇ ਆਈ ਪਤਝੜ ਤਾਂ ਫੇਰ ਕੀ ਹੋਇਆ, ਜੇ ਆਈ ਪਤਝੜ ਤਾਂ ਫੇਰ ਕੀ ਹੋਇਆ, ਤੂੰ ਰੁੱਤ ਅਗਲੀ 'ਚ ਯਕੀਨ ਰੱਖੀ, ਜੇ ਆਈ ਪਤਝੜ ਤਾਂ ਫੇਰ ਕੀ ਹੋਇਆ, ਤੂੰ ਰੁੱਤ ਅਗਲੀ 'ਚ ਯਕੀਨ ਰੱਖੀ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ, ਮੈਂ ਲੱਭ ਕੇ ਕਿਤਿਓਂ ਲਿਆਉਣਾ ਕਲਮਾ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ, ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ, ਗੰਧਰ ਦਾ ਤੱਕ ਨਾ ਉਦਾਸ ਹੋਵੀ, ਕਿਸੇ ਵੀ ਸ਼ੀਸ਼ੇ 'ਚ ਅਕਸ ਆਪਣਾ, ਗੰਧਰ ਦਾ ਤੱਕ ਨਾ ਉਦਾਸ ਹੋਵੀ, ਸੱਚਣ ਦੀ ਨਿਰਮਲ ਨਦਰ 'ਚ ਹਰ ਦਮ, ਸੱਜਣ ਦੀ ਨਿਰਮਲ ਨਦਰ 'ਚ ਹਰ ਦਮ, ਤੂੰ ਧਿਆਨ ਆਪਣੇ ਨੂੰ ਲੀਨ ਰੱਖੀ, ਤੂੰ ਧਿਆਨ ਆਪਣੇ ਨੂੰ ਲੀਨ ਰੱਖੀ। ਲਿਬਾਸ ਮੰਗਾਂ ਨਾ ਓਟ ਮੰਗਾਂ, ਧਿਆਨ ਦੇਣਾ, ਲਿਬਾਸ ਮੰਗਾਂ ਨਾ ਓਟ ਮੰਗਾਂ, ਨਾ ਪਰਦਾਦਾਰੀ ਦਾ ਖੋਟ ਮੰਗਾਂ, ਬਸ ਆਪਣੀ ਕੁਦਰਤ ਤੇ ਆਪਣੇ ਵਿਚਲਾ, ਬਸ ਆਪਣੀ ਕੁਦਰਤ ਤੇ ਆਪਣੇ ਵਿਚਲਾ, ਇਹ ਪਰਦਾ ਇਓ ਹੀ ਮਹੀਨ ਰੱਖੀ, ਇਹ ਪਰਦਾ ਇਓ ਹੀ ਮਹੀਨ ਰੱਖੀ। ਅਗਨ 'ਚ ਬਲ ਕੇ ਹਵਾ 'ਚ ਰਲ ਕੇ, ਅਗਨ 'ਚ ਬਲ ਕੇ ਹਵਾ 'ਚ ਰਲ ਕੇ, ਨਾ ਆਉਣਾ ਦੇਖਣ ਅਸਾਰੇ ਭਲ ਕੇ, ਅਗਨ 'ਚ ਬਲ ਕੇ ਹਵਾ 'ਚ ਰਲ ਕੇ, ਨਾ ਆਉਣਾ ਦੇਖਣ ਅਸਾਰੇ ਭਲ ਕੇ। ਆ ਸਾਡੇ ਮਗਰੋਂ ਤੂੰ ਨਾਮ ਸਾਡੇ ਨੂੰ,
ਆ ਸਾਡੇ ਮਗਰੋਂ ਤੂੰ ਨਾਮ ਸਾਡੇ ਨੂੰ ਪਾਕ ਰੱਖੀ ਮਲੀਨ ਰੱਖੀ ਆ ਸਾਡੇ ਮਗਰੋਂ ਤੂੰ ਨਾਮ ਸਾਡੇ ਨੂੰ ਪਾਕ ਰੱਖੀ ਮਲੀਨ ਰੱਖੀ ਬੁਰੇ ਦਿਨਾਂ ਤੋਂ ਡਰੀ ਨਾ ਪਾਤਰ ਬੁਰੇ ਦਿਨਾਂ ਤੋਂ ਡਰੀ ਨਾ ਪਾਤਰ ਚੰਗੇ ਦਿਨਾਂ ਨੂੰ ਲਿਆਉਣ ਖਾਤਰ ਬੁਰੇ ਦਿਨਾਂ ਤੋਂ ਡਰੀ ਨਾ ਪਾਤਰ ਚੰਗੇ ਦਿਨਾਂ ਨੂੰ ਲਿਆਉਣ ਖਾਤਰ ਤੂੰ ਸਿਤਕ ਦਿਲ ਵਿੱਚ ਤੇ ਆਸ ਰੂਹ ਵਿੱਚ ਤੂੰ ਸਿਤਕ ਦਿਲ ਵਿੱਚ ਤੇ ਆਸ ਰੂਹ ਵਿੱਚ ਨਜ਼ਰ 'ਚ ਸੁਪਨੇ ਹਸੀਨ ਰੱਖੀ ਤੂੰ ਸਿਤਕ ਦਿਲ ਵਿੱਚ ਤੇ ਆਸ ਰੂਹ ਵਿੱਚ ਤੇ ਦਿਲ ਵਿੱਚ ਸੁਪਨੇ ਹਸੀਨ ਰੱਖੀ ਜੇ ਆਈ ਪਤਝੜ ਤਾਂ ਫੇਰ ਕੀ ਹੈ ਤੂੰ ਅਗਲੀ ਰੁੱਤ 'ਚ ਯਕੀਨ ਰੱਖੀ ਜੇ ਆਈ ਪਤਝੜ ਤਾਂ ਫੇਰ ਕੀ ਹੈ ਤੂੰ ਅਗਲੀ ਰੁੱਤ 'ਚ ਯਕੀਨ ਰੱਖੀ ਤੂੰ ਅਗਲੀ ਰੁੱਤ 'ਚ ਯਕੀਨ ਰੱਖੀ ਧੰਨਵਾਦ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਦਾਂ ਕੀ ਕਹਿਣਗੇ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਦਾਂ ਕੀ ਕਹਿਣਗੇ ਗੀਤ ਦੀ ਮੌਤ ਇਸ ਰਾਤ ਜੇ ਹੋ ਗਈ ਗੀਤ ਦੀ ਮੌਤ ਇਸ ਰਾਤ ਜੇ ਹੋ ਗਈ ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ ਇਸ ਅਦਾਲਤ 'ਚ ਬੰਦੇ ਵਿਰਖ ਹੋ ਗਏ ਇਸ ਅਦਾਲਤ 'ਚ ਬੰਦੇ ਵਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ ਮੁੱਕ ਗਏ ਫੈਸਲੇ ਸੁਣਦਿਆਂ ਸੁਣਦਿਆਂ ਮੁੱਕ ਗਏ ਆਖੋ ਇਹਨਾਂ ਨੂੰ ਉਜੜੇ ਘਰੀ ਜਾਣ ਹੁਣ ਆਖੋ ਇਹਨਾਂ ਨੂੰ ਉਜੜੇ ਘਰੀ ਜਾਣ ਹੁਣ ਇਹ ਕਦੋਂ ਦੀ ਕਿੱਥੇ ਖੜੇ ਰਹਿਣਗੇ ਇਹ ਕਦੋਂ ਦੀ ਕਿੱਥੇ ਖੜੇ ਰਹਿਣਗੇ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਯਾਰ ਮੇਰੇ ਜੋ ਇਹ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ ਯਾਰ ਮੇਰੇ ਜੋ ਇਹ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ ਜੇ ਮੈਂ ਚੁੱਪ ਹੀ ਰਿਹਾ ਜੇ ਮੈਂ ਕੁਝ ਨਾ ਕਿਹਾ ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ ਕੁਛ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਕੀ ਇਨਸਾਫ ਹਉਮੈ ਦੇ ਪੁੱਤ ਕਰਨਗੇ ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ ਜੋ ਸਲੀਬਾਂ ਦੇ ਟੰਗੇ ਨੇ ਲਥਣੇ ਨਹੀਂ ਰਾਜ ਬਦਲਣਗੇ ਸੂਰਜ ਚੜੇ ਰੇ ਲੈਣਗੇ ਰਾਜ ਬਦਲਣਗੇ ਸੂਰਜ ਚੜੇ ਲੈਣਗੇ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ ਧੰਨਵਾਦ ਜੱਜਾਂ ਦੇ ਦਿਲ ਘਬਰਾਉਂਦਾ ਸਿਰ ਤੇ ਇੱਕ ਸਿਆਣਾ ਜਿਹਾ ਹੱਥ ਆਉਂਦਾ ਜਿਹਨੂੰ ਮੈਂ ਤਾਂ ਦਾਦਾ ਕਿਹਾ ਕਰਦਾ ਪਰ ਉਹ ਮੈਨੂੰ ਭੂਰੇ ਪੁੱਤ ਕਹਿ ਕੇ ਬੁਲਾਉਂਦਾ ਜੱਜਾਂ ਮਾਂ ਬਾਪ ਤੋਂ ਆਪਣੇ ਆਪ ਨੂੰ ਦੂਰ ਪਾਇਆ ਨੂੰਨਾ ਹਾਕ ਮਾਰ ਕੇ ਸਭ ਤੋਂ ਪਹਿਲਾਂ ਉਹਨੇ ਹੀ ਹੱਥ ਫੜਾਇਆ ਕੱਲੀ ਕੱਲੀ ਜ਼ਿੱਦ ਬਾਪ ਵਾਂਗ ਕੀਤੀ ਪੂਰੀ ਇਸ ਲਈ ਕੀ ਸੀ ਫਰਕ ਪਿਤਾ ਦੇ ਦਾਦੇ ਵਿੱਚ ਕਦੇ ਸਮਝ ਨਾ ਆਇਆ ਸਕੂਲ ਦੀ ਛੁੱਟੀ ਮਗਰੋਂ ਘਰ ਜਾਂਦਾ ਬੇਸਬਰੀ ਨਾਲ ਇੰਤਜ਼ਾਰ ਕਰਦਾ ਉਹ ਵੀ ਟਾਈਮ ਦੇ ਪੱਕੇ ਸਾਰੇ ਬੱਚੇ ਮੇਰੇ ਤੋਂ ਪਹਿਲਾਂ ਚਲੇ ਜਾਣ ਤੇ ਮੈਂ ਇਕੱਲਾ ਰਹਿ ਜਾਵਾਂ ਇਹ ਉਹ ਬੰਦਾ ਕਿੱਥੇ ਸੀ ਜਾਂਦਾ ਹੱਥ ਪੈਰ ਹਿਲਾਉਣ 'ਚ ਕਦੇ ਕੰਜੂਸੀ ਨਾ ਕੀਤੀ ਬਸ ਜਿਹੜੀ ਚੀਜ਼ ਦਾ ਇੱਕ ਵਾਰ ਹੁਕਮ ਦੇ ਦਿਆਂ ਬਸ ਉਹੀ ਕਦਮਾਂ 'ਚ ਲਿਆ ਰੱਖ ਦਿੱਤੀ ਮੇਰੀਆਂ ਇੱਛਾਵਾਂ ਪੂਰੀਆਂ ਕਰਨ ਵਿੱਚ ਨਾਲ ਕੀ ਬੀਤੀ ਉਸਦੀ ਮੈਨੂੰ ਕਦੇ ਸੂ ਵੀ ਨਾ ਲੱਗਣ ਦਿੱਤੀ ਇਸ ਉਮਰ ਦੇ ਪੜਾਅ 'ਤੇ ਮਹਿਸੂਸ ਹੁੰਦਾ ਕਿ ਉਹਨਾਂ ਨੇ ਤਾਂ ਮੈਨੂੰ ਆਪਣੇ ਇੰਨੇ ਸਾਲ ਦੇ ਤੇ ਪਰ ਮੈਂ ਉਹਨਾਂ ਨਾਲ ਬਹੁਤੀ ਚੰਗੀ ਨਾ ਕੀਤੀ ਬਚਪਨ ਦੀ ਇਸ ਨਾਦਾਨੀ ਨੇ ਇਹ ਪਿਆਰ ਦੇ ਮੁੱਲ ਪਾਉਣ ਦੀ ਬਚਪਨ ਦੀ ਇਸ ਨਾਦਾਨੀ ਨੇ ਇਸ ਪਿਆਰ ਦਾ ਮੁੱਲ ਪਾਉਣ ਦੀ ਕਦੇ ਅਕਲ ਨਾ ਦਿੱਤੀ
हुण समझ आ भी गया तां की फायदा लगदा मुल पाउण दी हुण निकल गई मिट्टी डर नाल लैके सोना कि कल सवेरे उठण मगर उन्हां नूं फिर देखांगा कि नहीं क्योंकि माँ बाप दे बिना रहण दी आदत तां पा लूं शायद पर मेरे दादे बिना मेरा कोई वजूद नहीं मेरा कोई वजूद नहीं कोई वजूद थैंक यू कलम घसण ते लफ्ज बने पारस घसण ते सोना भाव बने तां मीह भरिया मीह ना फुकिया का फिर सूरज दी किरण नाल दिसिया तैनू राह एक बन्ने सिद्धांत मिले एक बन्ने करतार ठोकरा खा तो समा लभ्या लभ्या जज्बात प्यार भो फटण ते पत्थर बने बने परबत टिपे हजार हजारां दे तू अंक खोजे अते लखां बनाए उजार इन्हां सहारे आहार मिलिया मिलिया चम ते खल जद फिर सूरज डुबिया मिलिया तैनू कल मुड़ मुड़ के तू जिथे फसिया कुदरत दिता हल बख्शीशां दी लड़ी लम्मी लईए झात इक चल इत्थे एक बयान करन दा जतन कीता गया कि कुदरत वलों मनुख नूं की मिलिया इस तों अगले काव टुट्टे जे बयान करन दा जतन कीता गया कि उन्हां चीज़ां नाल मनुख दे जीवन ते की प्रभाव पिया वो कुछ इस तरह हैगा मुड़ मुड़ के तू जिथे फसिया कुदरत दिता हल बख्शीशां दी लड़ी लम्मी लईए झात इक चल मी बिन इत्थे जीवन ना हुंदा ना उगदा इत्थे घा काबिल तेनू खेती ना सुजदी पशु ही रहिंदे जुलम तेरा खंडा पशुआ बिन ना खल लपदी खल बिन सुजदा ना लिबास लिबास बिन ना भाव फुटदे मनुखी जीवन दा हुंदा नास पत्थरा बिन ना लगदी अग सवार ना हुंदा शमा ना हुंदी अनेरे विच ही रहिंदा जग नरका जिहा जग हुंदा जिहना हुंदा जज्बात प्यार लेखा कर्मां दा कौण मंगदा फल कीतियां दा कौण दिंदा जिन्हां हुंदा इक करतार समय समय ते सिद्धांत मिले विज्ञान बनिया आधार लफजां बिनकी लिखदा पढ़दा अते की करदा उचार सौर मंडल ने समा दिता समय ने बनिया संसार अंकां बिनकी समा दिसदा अते की हुंदा वपार औजार बिना सोना लभदा सोने बिना शिंगार कुदरत तेनू सब कुछ दिता बदले मिलिया उन्हों जा बदले मिलिया उन्हों जा कुछ नहीं रह गया इत्थे हुण हर गल दा इको जवाब क्यों होया सरकारा तां चलो मन्निया ए पर माड़ा दसो पंजाब क्यों होया चल बेगानियां ने जे हुण साम लिया ए दस चेते करके फेर क्यों रोया खुद आदि होए ना किसे ने लाया नशा भी असा आप बताया क्यों ए हवा ते शोशे बाजी सजना क्यों ए हवा ते शोशे बाजी सजना क्यों जांदा ए इनू चंगा विखाया क्यों जांदा साडा जमीर जा मरदा क्यों माड़ी नजर नाल किसे नू झाके केड़े राते तुरिया ए जाना केड़े राते तुरिया ए जाना बाणी ते कुछ होर ही आखे किथे केड़ी घाट क्यों रह गई पंजाब सिया एनी वाट क्यों पै गई कातों जांदा मोजा टुटदा पर मां बोली दी थां कोई होर क्यों लै गई गुस्सा करियो भावे ते भावे हस्यो मन्निया तुहाडे व्यू आंदे ने मन्निया तुहाडे व्यू आंदे ने पर अपना एक टैलेंट ते दस्यो कातों जिसम विखाने पै गए कातों जिसम विखाने पै गए एडा भी की सी जो फैशन दे ना ते लीड़े निक्के कराने पै गए केड़ा बने माड़ा हुण एवें केड़ा बने माड़ा हुण एवें केड़ा इन्हां नाल मत्था लाए पग्गां ते चुन्नियां दे मुल की सी पग्गां ते चुन्नियां दे मुल की सी ए कित्थों तुरे सी ते कित्थे आए पंजाब सिया ए कित्थों तुरे सी ते कित्थे आए धन्यवाद गोविंद गुरु दातार गुरु गोविंद गुरु दातार गुरु जो हिंदुस्तान दी धरती ते तू कीता परोपकार गुरु गोविंद गुरु दातार गुरु जो हिंदुस्तान दी धरती ते तू कीता परोपकार गुरु उस परोपकार नु सदियां तक कोई सकदा नहीं विसार गुरु उस परोपकार
ਸੰਸਕਾਰ ਨੂੰ ਸਦੀਆਂ ਤੱਕ ਕੋਈ ਸਕਦਾ ਨਹੀਂ ਵਿਸਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਉਹ ਕਵਣ ਬੋਲੋ ਕਵਣ ਕਵੀ ਤੇਰੇ ਰੂਪ ਦਾ ਜੋ ਵਖਿਆਨ ਕਰੇ ਉਹ ਕਵਣ ਬੋਲ ਉਹ ਕਵਣ ਕਵੀ ਤੇਰੇ ਰੂਪ ਦਾ ਜੋ ਵਖਿਆਨ ਕਰੇ ਉਹ ਨੂਰ ਇਲਾਹੀ ਨਜ਼ਰਾਂ ਦਾ ਲਫ਼ਜ਼ਾਂ ਵਿੱਚ ਕੌਣ ਬਿਆਨ ਕਰੇ ਹੇ ਸਾਜਕ ਸਿਰਜਕ ਖੰਡੇ ਦੇ ਅੰਮ੍ਰਿਤ ਦੇ ਰਚਨਾਕਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਤੇਰੇ ਜੀਵਨ ਦਾ ਜੇ ਗੀਤ ਲਿਖਾਂ ਤਾਂ ਸੋਚੀ ਪੈ ਜਾਣ ਬੋਲ ਮੇਰੇ ਤੇਰੇ ਜੀਵਨ ਦਾ ਜੇ ਗੀਤ ਲਿਖਾਂ ਤਾਂ ਸੋਚੀ ਪੈ ਜਾਣ ਬੋਲ ਮੇਰੇ ਤੇਰੀ ਕੁਰਬਾਨੀ ਜਦ ਯਾਦ ਕਰਾਂ ਤਾਂ ਸ਼ਬਦ ਵਿਜਾਵਣ ਡੋਲ ਮੇਰੇ ਜੇ ਕਲਮ ਦਬਾਤ ਵਿੱਚ ਡੋਬਾਂ ਤਾਂ ਜੇ ਕਲਮ ਦਵਾਤ ਵਿੱਚ ਡੋਬਾ ਦਾ ਉਸ ਨੂੰ ਡੋਬੂ ਪੈ ਪੈ ਜਾਂਦੇ ਨੇ ਸਫਿਆਂ ਨੂੰ ਤਰੇਲੀ ਆਉਂਦੀ ਹੈ ਅੱਖਰ ਫਿੱਕੇ ਰਹਿ ਜਾਂਦੇ ਨੇ ਸਫਿਆਂ ਨੂੰ ਤਰੇਲੀ ਆਉਂਦੀ ਹੈ ਅੱਖਰ ਫਿੱਕੇ ਰਹਿ ਜਾਂਦੇ ਨੇ ਕਿ ਜੇ ਹਿੰਦ ਦੀ ਖਾਤਰ ਵਾਰ ਗਿਆ ਤੂੰ ਸਾਰਾ ਹੀ ਪਰਿਵਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਸ਼ਿਵ ਦਾ ਤੂੰ ਦਰਸ਼ਨ ਦੇਵਣ ਲਈ ਕਦੇ ਬਾਲ ਰੂਪ ਵਿੱਚ ਰਾਮ ਬਣੇ ਪਨਗਟ ਤੇ ਪੰਨਿਆ ਘੜਿਆ ਨੂੰ ਕਦੇ ਨਟਖਟ ਸੁੰਦਰ ਸ਼ਾਮ ਬਣੇ ਫਿਰ ਪੰਡਿਤਾਂ ਦੀ ਫਰਿਆਦ ਸੁਣੀ ਫਿਰ ਪੰਡਿਤਾਂ ਦੀ ਫਰਿਆਦ ਸੁਣੀ ਤੇ ਧਰਮ ਦੀ ਲਾਜ ਬਚਾਉਣ ਲਈ ਦਿੱਲੀ ਵੱਲ ਹੱਥੀ ਘੱਲਿਆ ਸੀ ਗੁਰਪਿਤਾ ਸ਼ਹਾਦਤ ਪਾਉਣ ਲਈ ਇੰਜ ਹਿੰਦ ਦੀ ਖਾਤਰ ਕਰ ਦਿੱਤਾ ਆਪਣਾ ਬਾਬਲ ਬਲਿਹਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਕਿ ਅਨੰਦਪੁਰ ਵਿਖੇ ਵਿਸਾਖੀ ਤੇ ਇੱਕ ਕੋਤਕ ਰਬ ਰਚ ਇੱਕ ਕੋਤਕ ਅਜਬ ਰਚਾਇਆ ਸੀ ਕਿ ਅਨੰਦਪੁਰ ਵਿਖੇ ਵਿਸਾਖੀ ਤੇ ਇੱਕ ਕੋਤਕ ਅਜਬ ਰਚਾਇਆ ਸੀ ਸੁੱਤੀ ਹੋਈ ਖਲਖਤ ਦੇ ਧੜ ਤੋਂ ਸਿਰ ਕੱਟ ਕੇ ਸੀਸ ਸਜਾਇਆ ਸੀ ਖੰਡੇ ਬਾਟੇ ਦੇ ਅੰਮ੍ਰਿਤ ਦਾ ਖੰਡੇ ਬਾਟੇ ਦੇ ਅੰਮ੍ਰਿਤ ਦਾ ਫਿਰ ਹੱਥੀ ਜਾਮ ਪਿਲਾਇਆ ਸੀ ਇੰਜ ਸਾਜ ਕੇ ਪੰਜ ਪਿਆਰਿਆਂ ਨੂੰ ਇੱਕ ਖਾਲਸਾ ਪੰਥ ਸਜਾਇਆ ਸੀ ਇੰਜ ਸਾਜ ਕੇ ਪੰਜ ਪਿਆਰਿਆਂ ਨੂੰ ਇੱਕ ਖਾਲਸਾ ਪੰਥ ਸਜਾਇਆ ਸੀ ਚਿੜੀਆਂ ਤੋਂ ਬਾਜ ਤੁੜਾਏ ਜਦ ਗਿੱਦੜਾ ਤੋਂ ਸਿੰਘ ਬਣਾਏ ਜਦ ਮੁਗਲਾਂ ਨੂੰ ਭਾਜੜ ਪੈ ਗਈ ਸੀ ਨੀਲੇ ਦੇ ਸ਼ਾਹ ਸਵਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਸਰਹੰਦ ਚ ਵਾਪਰਿਆ ਉਹ ਇੱਕ ਤਰੀਕੀ ਸਾਕਾ ਸੀ ਸਰਹੰਦ ਚ ਵਾਪਰਿਆ ਉਹ ਇੱਕ ਤਰੀਕੀ ਸਾਕਾ ਸੀ ਠੰਡੀ ਬੁਰਜੀ ਵਿੱਚ ਕੈਦ ਕਰੇ ਦੋ ਬੱਚੇ ਤੇ ਮਾਤਾ ਸੀ ਬਰਫੀਲੇ ਬੁਰਜ ਵਿੱਚ ਬੱਚਿਆਂ ਨੂੰ ਪੋਮਾਗ ਦੀ ਠੰਡ ਨਾ ਕੋ ਸਕੀ ਜੋ ਸਿੱਖਿਆ ਦਿੱਤੀ ਦਾਦੀ ਨੇ ਵੈਰੀ ਦੀ ਤਾਕਤ ਖੋ ਨਾ ਸਕੀ ਜੋ ਸਿੱਖਿਆ ਦਿੱਤੀ ਦਾਦੀ ਨੇ ਵੈਰੀ ਦੀ ਤਾਕਤ ਖੋ ਨਾ ਸਕੀ ਨਾ ਮੁਗਲ ਹਕੂਮਤ ਵੇਖ ਸਕੀ ਸਿੱਖ ਧਰਮ ਤੋਂ ਧਰਮੀ ਬਾਲ ਤੇਰੇ ਤੇ ਅੰਤ ਜ਼ਾਲਮਾਂ ਜਣ ਦਿੱਤੇ ਸਨ ਦੀਵਾਰਾਂ ਵਿੱਚ ਬਾਲ ਤੇਰੇ ਹਾਏ ਸੋਲਜੇ ਬਾਲਾਂ ਦਾ ਗਮ ਤੂੰ ਕਿੱਕਣ ਲਿਆ ਸਹਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਕੀ ਹੈ ਦਸਮ ਪਾਤਸ਼ਾਹ ਦਸਮ ਅਵਤਾਰ ਅਕਾਲ ਰੂਪ ਤੇਰੀ ਉਪਮਾ ਤੇਰੇ ਰੰਗ ਕਈ ਕਿਰਪਾਨ ਕਦੇ ਤੇ ਕਦੇ ਕਲਮ ਤੇਰੇ ਜੀਵਨ ਦੇ ਪ੍ਰਸੰਗ ਕਈ ਤੇਰੀ ਰਹਿਮਤ ਬਰਸੀ ਕਵੀਆਂ ਤੇ ਕਵਿਤਾ ਵਿੱਚ ਨਵਾਂ ਨਿਖਾਰ ਆਇਆ ਤੇਰੀ ਰਹਿਮਤ ਬਰਸੀ ਕਵੀਆਂ ਦੇ ਕਵਿਤਾ ਵਿੱਚ ਨਵਾਂ ਨਿਖਾਰ ਆਇਆ ਸਿਰ ਮੋਰ 52 ਕਵੀਆਂ ਦੇ ਹਿੱਸੇ ਵਿੱਚ ਤੇਰਾ ਪਿਆਰ ਆਇਆ ਹੱਥ ਕਲਮ ਤੇ ਹਿਰਦੇ ਵਿੱਚ ਅੱਜ ਵੀ ਇੱਕ ਜੋਤ ਸ਼ਬਦ ਦੀ ਜਗਦੀ ਹੈ ਤੇਰੇ ਪੌਂਟੇ ਵਿੱਚ ਜਮਨਾ ਹੀ ਨਹੀਂ ਕਵਿਤਾ ਦੀ ਨਦੀ ਵੀ ਵਗਦੀ ਹੈ ਦਰਬਾਰ ਤੇਰੇ ਵਿੱਚ ਸਜਦੇ ਨੇ ਅੱਜ ਤੀਕ ਕਵੀ ਦਰਬਾਰ ਗੁਰੂ ਦੁਬਾਰਾ ਸੁਣਿਓ ਹੱਥ ਕਲਮ ਤੇ ਹਿਰਦੇ ਵਿੱਚ ਅੱਜ ਵੀ ਇੱਕ ਜੋਤ ਸ਼ਬਦ ਦੀ ਜਗਦੀ ਹੈ ਤੇਰੇ ਪੌਂਟੇ ਵਿੱਚ ਜਮਨਾ ਹੀ ਨਹੀਂ ਕਵਿਤਾ ਦੀ ਨਦੀ ਵੀ ਵਗਦੀ ਹੈ ਦਰਬਾਰ ਤੇਰੇ ਵਿੱਚ ਸਜਦੇ ਨੇ ਅੱਜ ਤੀਕ ਕਵੀ ਦਰਬਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਜੋ ਹਿੰਦੁਸਤਾਨ ਦੀ ਧਰਤੀ ਤੇ ਤੂੰ ਕੀਤਾ ਪਰਉਪਕਾਰ ਗੁਰੂ ਉਸ ਪਰਉਪਕਾਰ ਨੂੰ ਸਦੀਆਂ ਤੱਕ ਕੋਈ ਸਕਦਾ ਨਹੀਂ ਵਿਸਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਗੋਬਿੰਦ ਗੁਰੂ ਦਾਤਾਰ ਗੁਰੂ ਧੰਨਵਾਦ ਅੱਗ ਲੱਗ ਗਈ ਕਣਕਾਂ ਨੂੰ ਸਿੰਨਾ ਕਿਸਾਨ ਦਾ ਹੋ ਸੜਿਆ ਪਾਣੀ ਮੁੱਕਦਾ ਜਾ ਰਿਹਾ ਧਰਤੀ ਤੋਂ ਹੰਝੂ ਕਿਸਾਨ ਦੀ ਅੱਖ ਤੋਂ ਵਰਿਆ ਸਾਰੀ ਮਿਹਨਤ ਸਵਾਹ ਹੋ ਗਈ ਸਾਰੀ ਮਿਹਨਤ ਸਵਾਹ ਹੋ ਗਈ ਹੁਣ ਉਹ ਕਰਜ਼ਾ ਕਿੱਥੋਂ ਲਾਵੇ
ए जो पंड दुखा दी मिल गई है इस नु चुको किथे जावे जो अन्न वंड के देश नु पाले जो अन्न वंड के देश नु पाले उस किसान दे दिल दी कोई ना जाने उस दिया मंगा ते भी ना कोई गौर करे दसो केवी ना किसान दा जमीर मरे दसो केवी ना किसान दा जमीर मरे जदो किसे ने ना उसका साथ दिता अते उत्तो सरकारा ने भी कुछ ना किता अते हालाता ने उसनु तोड़ दिता फिर खुदकुशी दा उसने सहारा दिता छड़ के कही उसने रस्ता जा फड़िया छड़ के कही उसने रस्ता जा फड़िया लब के पेड़ फांसी ते जा चढ़िया माड़े समय च ना कोई उसदे नाल खड़िया बस इसे तरह एक होर किसान मरिया बस इसे तरह एक होर किसान मरिया धन्यवाद आज मैनू मैं मिलिया लम्मिया बातां चलिया ने कुछ कु पुराने वक्त दिया यादा असी ठलिया ने बेफिक्रा जिहा बचपन किथे उड़ारी मार गया सबदे चेहरे दी रौनक पता नहीं किथे हार गया जिन्हां यारां नाल फिरदे सी कम्मां कारां च रुझ गए ने जिन्हां चेहरिया ते हासे सी अज ओह चेहरे बुझ गए ने बचपन सातों खुंझ गया जिम्मेदारियां अरलियां ने अज मैनू मैं मिलिया लम्मिया बातां चलिया ने अज मैनू मैं मिलिया लम्मिया बातां चलिया ने थैंक यू किरत दी लुट सब तों खतरनाक नहीं हुंदी पुलिस दी कुट सब तों खतरनाक नहीं हुंदी गद्दारी लोक दी मुट सब तों खतरनाक नहीं हुंदी बैठे सुत्यां फड़े जाना बुरा तां है डरू जिही चुप विच मड़े जाना बुरा तां है सब तों खतरनाक नहीं हुंदा कपट ते शोर विच सही हुंदियां भी दब जाना बुरा तां है किसे जुगनू दी लो विच पड़न लग जाना बुरा तां है कचिची वट के बस वक्त कट जाना बुरा तां है सब तों खतरनाक नहीं हुंदा सब तों खतरनाक हुंदा है मुर्दा शांति नाल भर जाना ना होना तड़पदा सब सहन कर जाना घरां तों निकलना कम ते कम तों घर जाना सब तों खतरनाक हुंदा है साडे सुपणियां दा मर जाना सब तों खतरनाक ओह घड़ी हुंदी है जो तुहाडे गुट ते चलदी होई भी तुहाडी नज़र दे भी खड़ी हुंदी है सब तों खतरनाक ओह अख हुंदी है जो सब देखदी होई भी ठंडी अख हुंदी है जिसदी नज़र दुनिया नूं मुहब्बत नाल चुमणा भुल जांदी है जो चीज़ां चों उठदी अन्नेपण दी भाफ उत्ते डुल जांदी है जो नित दिसदे दी सिधांतां नूं पिंधी होई इक मंतवहीन दोहरा दे गद्दे गेड़ विच ही रुझ जांदी है सब तों खतरनाक ओह चन्न हुंदा है जो हर कतलकांड दे बाद सुन्ने होए वेड़ियां विच चढ़दा है पर तुहाडियां अखां नूं मिर्चां वांग नहीं लड़दा सब तों खतरनाक ओह दिशा हुंदी है जिहदे विच आत्मा दा सूरज डुब जावे ते उसदी मरी हुई धुप दी कोई छिलकर तुहाडे जिस्म दे पूरब च खुब जावे किरत दी लुट सब तों खतरनाक नहीं हुंदी पुलिस दी कुट सब तों खतरनाक नहीं हुंदी सब तों खतरनाक हुंदा है तुहाडे सुपनियां दा मर जाना सब तों खतरनाक हुंदा है तुहाडे सुपनियां दा मर जाना मेरी मां नूं मेरी कविता समझ ना आई मेरी मां नूं मेरी कविता समझ ना आई भावे मेरी मां बोली विच ही लिखी हुई सी पर इसका दुख मेरे हुंदियां आया कित्थों नीज लगा के देखी मेरी अनपढ़ मां ने मेरी कविता देखो लोको कुखों जाए मां नूं छड़ के दुख कागतां नूं दस दे कागतां नूं दस दे मेरी मां ने कागज चुक सीने लाया मेरी मां ने कागज चुक सीने लाया खबरे इदां ही कुछ मेरे नेड़े होवे मेरा जाया धन्यवाद तू शक्कर वांगू लगदी है जद गुल्लां विचों गिरदी है तू छिंजा कोल अखाड़िया विच बई पब्बा उत्ते फिरदी है तू हर मौसम दी आदी है तू अज नहीं तू चिरदी है तू दुगने बरसा गिरठी है जल जद भी पुंजे गिरदी है तू पिपड़ियां दी रौनक है तू गिद्धियां अंदर छिड़दी है
ते थेहा दा इक टोटा भी छाती विच चुकी फिरदी है। तू अक जंदियां चो निकली है, तू जंगली महका लगदी है, तू छमका खा खा निसरी है, तू वाहवा बड़ बड़ बगी है, तू अपनिया ने ही लुटी है, तू सकिया ने ही ठगी है, नी रजब अली दिए लाडली है, तू सब नो चंगी लगी है, तू सांझा पै पै फुली है, तू चोटा खा खा भुली है, तू फिर भी सब दे जख्मा ते मरहम बन बन डुली है, तू तरबर तरबर बैठी है, तू सरवर सरवर तरदी है, तू कोयल कुकी कुकू कर दी है, तू खिड़नी झुगियां भर दी है, तू तुप्पा अंदर पुड़ी हुई, तू चानर दे संग तुड़ी हुई, तू तोड़ हशर तक रहनी है, तेरी दौड़ जगत नू पैनी है, मिठ बोलड़ी ते अलबेली है, तू लखा विच अकेली है, तू कानी बाबे गोरख दी ते गुरु नानक दी चेली है, तू चादरिया दी आकड़े है, तू चुन्नी कुड़ी गुलाबी दी, तू लाली फुल करीरा दी, तू चिट्ट है मुरगाबी दी, जिथे दिल दे दुखड़े दियोरां दे बई सुनदी है गुत भाबी दी, गल होर परी पंजाबी दी, गल होर परी पंजाबी दी। धन्यवाद। लगी नजर पंजाब नू एदी नजर उतारो, लैके मिर्चां कौड़ियां एदे सिर तों वारो, सिर तों वारो वार के अग दे विच साड़ो, लगी नजर पंजाब नू एदी नजर उतारो, मिर्चा जैरो कौड़िया मिर्चा सिर सड़िया, किधरो लैंड न जानिया वेड़े विच बड़िया, पहली परमी फसल इना दी ओदों लगी, जद आपे पंजाबियां पंजाबी छड़ी, जद आपे पंजाबियां पंजाबी छड़ी, ते फिर अगली फसल दे भी गए खिलारे, वटे गए निर्दोष जदों राजांदे मारे, वड़न वाले कौन सन ए भेत न लगा, पर बेदोशा खून दा पग्गां सिर लगा, ओही चिट्टे खून दे बन गए बहाने, साडी पग नू पै गए अपने बगाने, जिथों तक छां तख्त दी अग्गां ही अग्गां, चौंक चराहे सड़ दियां पग्गां ही पग्गां, पत्ते बूटे डोटियां फुल्लां दियां लड़ियां, सब कुछ अग विच सड़ गया मिर्चां ना सड़ियां, ओ मिर्चां जहरीलियां एदे सिर तों वारो, सिर तों वारो वार के अग दे विच साड़ो, अग पितरां दी जीब है ओदी भेटा चाड़ो, ओ पितरां दा बीजिया बीते संग साड़ो, लगी नजर पंजाब नू एदी नजर उतारो, लैके मिर्चां कौड़ियां एदे सिर तों वारो, लैके मिर्चां कौड़ियां एदे सिर तों वारो। धन्यवाद। विभू हेठो लैंदे बिन मावां दे कावी टुकड़े खो लैंदे, रोंदिया वेख श्री विभू हेठो लैंदे बिन मावा दे कावी टुकड़े को लेंदे, मावा वालिया खावा ना कोई ले लेंदा, उतले मनोता हर कोई पुत्रा कह लेंदा, नदी नैना चो हंजुआ दी फिर वग दीए, मामा बाजो दुनिया सुनी लगदी है, वेलो को मामा बाजो दुनिया सुनी लगदी है, मां दा दिल ही पुत दे औगण जर सकदा, मामा मांगू कौन माफ है कर सकदा, खुद भुखा कट कट के पुत्र जोंदी है, फटे पुराने तन ते सूट कढ़ाउंदी है, ताइयों शायरा रब आखिया मावां नूं लभ न सके बजारों कोई ये थावां नूं, कोई भी मुश्किल तेनू राह विच ना केरे, पुत्रा मां दिया नाल दुआवां जे तेरे, घर विच बैठे रब नू कदे भुलायो ना, भुल के भी कदे म
ਨਾ ਦਾ ਦਿਲ ਤੜਫਾਇਓ ਨਾ ਘਰ ਵਿੱਚ ਬੈਠੇ ਰੱਬ ਨੂੰ ਕਦੇ ਭੁਲਾਇਓ ਨਾ ਭੁੱਲਗੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ ਧੰਨਵਾਦ ਜਾਵੇਂ ਸੁਣਦਾ ਹਵਾ ਦਿਆ ਬੁੱਲਿਆ ਮੇਰਾ ਇੱਕ ਦੂ ਸੁਨੇਹਾ ਲੈ ਕੇ ਜਾਈ ਵੇ ਕਿਵੇਂ ਵਸਦਾ ਸੱਜਣ ਸਾਡਾ ਦੂਰ ਸਾਥੋਂ ਉਹਦਾ ਹਾਲ ਸਾਨੂੰ ਛੇਤੀ ਤੂੰ ਸੁਣਾਈ ਵੇ ਸਾਡੇ ਖੱਤ ਸਾਰੇ ਹੋਏ ਕਾਤੋਂ ਬੇਰੰਗ ਨੇ ਪਤਾ ਸੱਜਣਾਂ ਦਾ ਪੱਕਾ ਲੈ ਕੇ ਆਈ ਵੇ ਜਾਵੇਂ ਸੁਣਦਾ ਹਵਾ ਦਿਆ ਬੁੱਲਿਆ ਮੇਰਾ ਇੱਕ ਦੂ ਸੁਨੇਹਾ ਲੈ ਕੇ ਜਾਈ ਵੇ ਪਈ ਖੇਤ ਵਾਲੀ ਪੁੱਛਦੀ ਹੈ ਖੈਰ ਵੇ ਸਾਥੋਂ ਨਜ਼ਦੀਕ ਹੋਏ ਕਾਤੋਂ ਸ਼ਹਿਰ ਵੇ ਲਾਉਣੀ ਮੇਰੇ ਵਿੱਚ ਤਾਰੀ ਕਾਤੋਂ ਭੁੱਲਿਆ ਦੱਸੀ ਪਿੰਡ ਵਾਲੀ ਪੁੱਛਦੀ ਸੀ ਨਹਿਰ ਵੇ ਦੱਸੀ ਪਿੰਡ ਵਾਲੀ ਪੁੱਛਦੀ ਸੀ ਨਹਿਰ ਵੇ ਉਸ ਨਹਿਰ ਦਾ ਸੁਨੇਹਾ ਤੂੰ ਪਹੁੰਚਾਈ ਵੇ ਉਸ ਨਹਿਰ ਦਾ ਸੁਨੇਹਾ ਤੂੰ ਪਹੁੰਚਾਈ ਵੇ ਜਾਵੀ ਸੁਣਦਾ ਹਵਾ ਦਿਆ ਬੁੱਲਿਆ ਮੇਰਾ ਇੱਕ ਤੂੰ ਸੁਨੇਹਾ ਲੈ ਕੇ ਜਾਈ ਵੇ ਥੈਂਕ ਯੂ ਮੇਰਾ ਸੋਹਣਾ ਵੀਰ ਮੇਰੀ ਵੀਰ ਮੇਰੀ ਅਮੜੀ ਦਾ ਹੀਰਾ ਮੇਰੇ ਤੇਰੇ ਤੋਂ ਵਾਰੇ ਮੈਂ ਜਾਵਾਂ ਭੈਣਾਂ ਦੀ ਤਾਂ ਵੀਰਾਂ ਨਾਲ ਹੁੰਦੀ ਹੈ ਜਲ ਵਿੱਚ ਸਦਾ ਸ਼ਾਨ ਉੱਚੀ ਵੀ ਵੱਡੇ ਵੀਰੇ ਦਾ ਡਰ ਹੁੰਦਾ ਬਾਪੂ ਵਰਗਾ ਛੋਟਾ ਵੀਰ ਭੈਣਾਂ ਦੀ ਜਾਨ ਹੁੰਦੀ ਜੀ ਕਰਦਾ ਚੁੱਕੇ ਮੋਢੇ ਨੂੰ ਲਾਵਾਂ ਕਿਤੇ ਡਿੱਗ ਨਾ ਜਾਵੇ ਤੂੰ ਡਰ ਮੈਂ ਜਾਵਾਂ ਮੇਰਾ ਸੋਹਣਾ ਵੀਰ ਮੇਰੀ ਅਮੜੀ ਮੇਰੀ ਅਮੜੀ ਦਾ ਹੀਰਾ ਤੇਰੇ ਤੋਂ ਵਾਰੇ ਮੈਂ ਜਾਵਾਂ ਥੈਂਕ ਯੂ ਵੀਰ ਦੂਰ ਦੂਰ ਨਾ ਬਦਲਦੀ ਮੈਨੂੰ ਰੀਤ ਦਿਖੇ ਭਾਵੇਂ ਹੁਣ ਨਵਿਆਂ ਦੇ ਇੱਥੇ ਰਾਜ ਆ ਗਏ ਨੇ ਕੰਮ ਤਾਂ ਉਹੀਓ ਸਾਵਾਂ ਦੂਰੀ ਪਾਉਣੇ ਦਾ ਬਸ ਫਰਕ ਇੰਨਾ ਹੁਣ ਰੇਲਾਂ ਦੀ ਥਾਂ ਜਹਾਜ਼ ਆ ਗਈ ਮੇਰੇ ਦਿਲ ਵਾਂਗਰਾ ਹੋ ਜਾਏ ਨਾ ਪੰਜਾਬ ਸੋਨਾ ਇਹ ਜਦ ਵੀ ਸੋਚਾਂ ਨੂੰ ਚੜ੍ਹ ਖੱਲੀ ਜਾਂਦੀ ਹੈ ਲੋਕੀ ਆਉਂਦੇ ਉਹਨੇ ਬੜੀ ਸੰਤਾਲੀ 'ਚ ਸਾਡੇ ਭਾਦੀ ਬੰਨ ਤਾਂ ਹਾਲੇ ਵੀ ਚੱਲੀ ਜਾਂਦੀ ਲੋਕੀ ਆਉਂਦੇ ਉਹਨੇ ਬੜੀ ਸੰਤਾਲੀ 'ਚ ਸਾਡੇ ਭਾਦੀ ਵੰਡ ਤਾਂ ਹਾਲੇ ਵੀ ਚੱਲੀ ਜਾਂਦੀ ਹੈ ਤੇਰਾ ਜਾਣਾ ਇਉਂ ਕਰ ਗਿਆ ਮੇਰੇ ਦਿਲ ਦੀਆਂ ਗਲੀਆਂ ਸੁਣੀਆਂ ਨੀ ਆਈਲੈਟਸ ਸੈਂਟਰ ਖਾ ਗਏ ਜਿਵੇਂ ਰੌਣਕ ਕਾਲਜਾਂ ਯੂਨੀਅਨ ਤੇਰਾ ਜਾਣਾ ਇਉਂ ਕਰ ਗਿਆ ਮੇਰੇ ਦਿਲ ਦੀਆਂ ਗਲੀਆਂ ਸੁਣੀਆਂ ਨੀ ਆਈਲੈਟਸ ਸੈਂਟਰ ਖਾ ਗਏ ਜਿਵੇਂ ਰੌਣਕ ਕਾਲਜਾਂ ਯੂਨੀਅਨ ਦੀ ਇੰਨਾ ਖੋਲਿਆ ਕਿਸੇ ਦੇ ਪਿਆਰਾਂ ਨੂੰ ਕਿਸੇ ਦਿਆਂ ਯਾਰਾਂ ਨੂੰ ਖਿੱਚ ਚੜ੍ਹਦੀ ਹੈ ਵੇਖ ਜੰਟਾਂ ਦੇ ਆਫਿਸਾਂ ਦੀਆਂ ਕਤਾਰਾਂ ਨੂੰ ਨਹਿਰੂ ਤੇ ਜਲਾਸ ਸੀ ਜਿਸ ਦੀ ਨੀਂਹ ਰੱਖੀ ਹਵੇਲੀ ਉਹ ਨਿਤਲ ਮਾਥਾ ਮੱਲੀ ਜਾਂਦੀ ਏ ਲੋਕੀ ਆਉਂਦੇ ਹੋ ਨਿਬੜੀ ਸੰਤਾਲੀ 'ਚ ਸਾਡੇ ਭਾਦੀ ਵੰਡ ਤਾਂ ਹਾਲੇ ਵੀ ਚੱਲੀ ਜਾਂਦੀ ਏ ਲੋਕੀ ਆਉਂਦੇ ਹੋ ਨਿਬੜੀ ਸੰਤਾਲੀ 'ਚ ਸਾਡੇ ਭਾਦੀ ਵੰਡ ਤਾਂ ਹਾਲੇ ਵੀ ਚੱਲੀ ਜਾਂਦੀ ਏ ਨਿੱਤ ਸੀ ਇਕੱਠੇ ਹੁੰਦੇ ਹਾਸੇ ਉੱਗਦੇ ਸੀ ਮਾਹੌਲ 'ਤੇ ਹੁਣ ਕਦੇ ਕਦਾਈ ਇਕੱਠੇ ਹੁੰਦੇ ਉਹ ਵੀ ਵੀਡੀਓ ਕਾਲ 'ਤੇ ਨਿੱਤ ਸੀ ਇਕੱਠੇ ਹੁੰਦੇ ਹਾਸੇ ਉੱਗਦੇ ਸੀ ਮਾਹੌਲ 'ਤੇ ਹੁਣ ਕਦੇ ਕਦਾਈ ਇਕੱਠੇ ਹੁੰਦੇ ਉਹ ਵੀ ਵੀਡੀਓ ਕਾਲ 'ਤੇ ਜੋ ਸ਼ਾਇਦ ਹੀ ਪੂਰਾ ਹੋਵੇ ਐਸੇ ਗੀਤ ਜਿਹੀ ਬਣ ਗਈ ਏ ਪਹਿਲਾਂ ਸੀ ਮਜਬੂਰੀ ਹੁਣ ਤਾਂ ਰੀਤ ਜਿਹੀ ਬਣ ਗਈ ਹੈ ਪਹਿਲਾਂ ਤਨਖਾਈ ਖਾਂਦੀ ਸੀ ਪਰਦੇਸੀਆਂ ਨੂੰ ਹੁਣ ਇੱਧਰ ਰਹਿਗਿਆਂ ਦੀ ਜਿੰਦੜੀ ਹੋ ਕੱਲੀ ਜਾਂਦੀ ਏ ਲੋਕੀ ਆਉਂਦੇ ਖੋਹ ਲਿਬੜੀ ਸੰਤਾਲੀ 'ਚ ਸਾਡੇ ਭਾਦੀ ਵੰਡ ਤਾਂ ਹਾਲੇ ਵੀ ਚੱਲੀ ਜਾਂਦੀ ਏ ਲੋਕੀ ਆਉਂਦੇ ਖੋਹ ਲਿਬੜੀ ਸੰਤਾਲੀ 'ਚ ਸਾਡੇ ਭਾਦੀ ਵੰਡ ਤਾਂ ਹਾਲੇ ਵੀ ਚੱਲੀ ਜਾਂਦੀ ਏ ਪੁੱਛਿਆ ਜੋ ਮੈਂ ਸਵਾਲ ਇਹ ਇਹਦਾ ਦਿਓ ਮੈਨੂੰ ਜਵਾਬ ਭਲਾ ਖਾਲੀ ਹੋ ਰਿਹਾ ਦਿਨੋ ਦਿਨ ਜਾਂ ਫੈਲ ਰਿਹਾ ਪੰਜਾਬ ਭਲਾ ਪੁੱਛਿਆ ਜੋ ਇਹ ਸਵਾਲ ਮੈਨੂੰ ਦਿਓ ਇਹਦਾ ਜਵਾਬ ਭਲਾ ਖਾਲੀ ਹੋ ਰਿਹਾ ਦਿਨੋ ਦਿਨ ਜਾਂ ਫੈਲ ਰਿਹਾ ਪੰਜਾਬ ਭਲਾ ਪਟਾ ਗੁਲਾਮੀ ਵਾਲਾ ਪਾ ਕੇ ਫੀਤੀ ਸਵੈਮਾਨੀ ਦੀ ਲਾ ਦਿੱਤੀ ਜਾਂ ਪੰਜ ਪਾਣੀਆਂ ਦੀ ਧਰਤੀ ਸੱਤ ਸਾਗਰਾਂ ਦੀ ਬਣਾ ਦਿੱਤੀ ਪਟਾ ਗੁਲਾਮੀ ਵਾਲਾ ਪਾ ਕੇ ਫੀਤੀ ਸਵੈਮਾਨੀ ਦੀ ਲਾ ਦਿੱਤੀ ਜਾਂ ਪੰਜ ਆਪਾਂ ਦੀ ਧਰਤੀ ਸੱਤ ਸਾਗਰਾਂ ਦੀ ਬਣਾ ਦਿੱਤੀ ਜੋ ਵੀ ਹੋਵੇ ਅੱਜ ਵੀ ਤਾਕਤਾਂ ਦੇ ਵਿੱਚ ਪੰਜਾਬ ਦੇ ਨਾਂ ਤੋਂ ਮੱਚ ਤਰ ਥੱਲੀ ਜਾਂਦੀ ਏ ਸਾਡੇ ਭਾਦੀ ਵੰਡ ਤਾਂ ਹਾਲੇ ਵੀ ਚੱਲੀ ਜਾਂਦੀ ਏ ਸਾਡੇ ਭਾਦੀ ਮੁੰਡਿਓ ਜ਼ਿੰਦਗੀ ਦੀ ਧੁੱਪ 'ਚ ਛਾਂ ਬਣ ਮਿਲੀਆਂ ਉਹਨਾਂ ਔਰਤਾਂ ਦਾ ਖਿਆਲ ਰੱਖਣਾ ਆਪਣੇ ਅੰਦਰ ਬੈਠੇ ਬਿਠਾਏ ਹੋਏ ਮਰਦ ਨੂੰ ਭੰਨਦੇ ਤੋੜਦੇ ਤੇ ਸੰਵਾਰਦੇ ਰਹਿਣਾ ਕਿਉਂਕਿ ਮੁਹੱਬਤ
ਟਿਗਰਨਾ ਵਹਿਣਾ ਤੇ ਪੱਥਰ ਹੋਣਾ ਸਿਖਾਉਂਦੀ ਹੈ, ਬਸ ਪੱਥਰ ਹੋਣ ਤੋਂ ਬਚਣਾ। ਸਾਰੀਆਂ ਔਰਤਾਂ ਮਹਿੰਗੇ ਤੋਹਫ਼ੇ ਨਹੀਂ ਚਾਹੁੰਦੀਆਂ, ਨਾ ਹੀ ਕੋਈ ਗੇੜੀ ਰੂਠ। ਕੁਝ ਚਾਹੁੰਦੀਆਂ ਨੇ ਉਹਨਾਂ ਦੀ ਕੋਈ ਨਿੱਕੀ ਨਿੱਕੀ ਗੱਲ ਦਾ ਹੁੰਗਾਰਾ ਭਰੇ ਤੇ ਸਦੀਆਂ ਦੀ ਇੱਕ ਕੋਲ ਬੈਠਾ ਸੁਣਦਾ ਰਹੇ। ਕੁਝ ਕੁੜੀਆਂ ਉਡੀਕਦੀਆਂ ਨੇ ਉਸ ਮੁਸਾਫਿਰ ਨੂੰ ਜਿਹੜਾ ਜਿਸਮਾਂ ਦੇ ਪੰਜ ਤੋਂ ਅਗਾਂਹ ਤੱਕ ਉਹਨਾਂ ਦੀ ਬ੍ਰਹਿਮੰਡ ਦੇ ਦਰਵਾਜ਼ੇ ਤੱਕ ਦਸਤਕ ਦਿੰਦਾ ਹੈ, ਨਾਲ ਨਾਲ ਤੁਰਦਾ ਤੇ ਨਾਲ ਨਾਲ ਤੋਰਦਾ। ਕੁਝ ਕੁੜੀਆਂ ਕਿਤਾਬ ਹੁੰਦੀਆਂ ਨੇ, ਉਹਨਾਂ ਚੋਂ ਵਾਕ ਲੈਣ ਲੱਗਿਆਂ ਸੁੱਚੇ ਹੋਣਾ ਪੈਂਦਾ। ਉਹਨਾਂ ਦੀ ਹਰ ਚੁੱਪ ਨੂੰ, ਉਹਨਾਂ ਦੀ ਹਰ ਅੰਤਰਾਲ ਨੂੰ ਅਨਪੜ੍ਹ ਹੁੰਦਿਆਂ ਹੋਇਆਂ ਵੀ ਪੜ੍ਹਨਾ ਪੈਂਦਾ। ਕੁਝ ਕੁੜੀਆਂ ਤੁਹਾਡੇ ਸਾਰੇ ਦੁੱਖ ਦੂਰ ਕਰਨ ਦਾ ਗੁਣ ਰੱਖਦੀਆਂ ਨੇ, ਉਹਨਾਂ ਨੂੰ ਕਦੇ ਦੁਖੀ ਨਾ ਕਰਨਾ, ਉਹਨਾਂ ਅੱਗੇ ਚੁੱਪ ਸਾਧ ਲੈਣਾ। ਮੱਥਾ ਟੇਕਣਾ ਬੜੀ ਪਵਿੱਤਰ ਗੱਲ ਹੈ, ਪਰ ਆਪਣੇ ਮਹਿਬੂਬ ਦੇ ਪੈਰਾਂ ਵਿੱਚ ਝੁੱਕ ਜਾਣਾ, ਭੁੱਲਣਾ ਜਾਣਾ ਕਿ ਮੁਹੱਬਤ ਦੇ ਵਿੱਚ ਝੁੱਕਣਾ ਅਸਲ ਦੇ ਵਿੱਚ ਉੱਠਣਾ ਹੁੰਦਾ ਹੈ। ਤੇ ਉਸ ਔਰਤ ਵਿੱਚ ਬੈਠੀ ਮਾਂ ਦਾ ਵੀ ਸਤਿਕਾਰ ਕਰਨਾ ਤੇ ਯਾਦ ਰੱਖਣਾ ਕਿਸੇ ਵੀ ਔਰਤ ਦੀਆਂ ਅੱਖਾਂ ਚੋਂ ਇੰਨੇ ਅੱਥਰੂ ਨਾ ਡੁੱਲਣ ਦੇਣਾ ਕਿ ਮੁਹੱਬਤ ਤੇ ਨਫ਼ਰਤ ਦਾ ਫਰਕ ਹੀ ਮਿਟ ਜਾਵੇ। ਦੁਨੀਆਂ ਕਿੰਨੇ ਵੀ ਹੱਥਕੰਡੇ ਅਜਮਾਵੇ, ਕਿੰਨੇ ਵੀ ਰਾਹ ਭੁਲਾਵੇ, ਤੁਸੀਂ ਬਸ ਯਾਦ ਰੱਖਣਾ ਕਿ ਮੁਹੱਬਤ ਹੀ ਤਾਂ ਹੈ ਜਿਸ ਵਿੱਚ ਜੋਗ ਧਾਰਿਆ ਜਾਂਦਾ ਹੈ, ਪੱਟ ਚਰਵਾਏ ਜਾਂਦੇ ਨੇ ਤੇ ਉਡੀਕ ਕੀਤੀ ਜਾਂਦੀ ਹੈ। ਧੰਨਵਾਦ। ਹੋ ਪੱਟੀ ਵਾਹੜੀਏ ਚੰਬੇ ਦੀ ਡਾਲੀਏ, ਨੀ ਪੀੜਾਂ ਦਾ ਪਰਾਗਾ ਪੁੰਨਦੇ, ਹਾਂ ਤੈਨੂੰ ਦਿਆਂ ਜੂਆਂ ਦਾ ਪਾੜਾ, ਨੀ ਦੁੱਖਾਂ ਦਾ ਪਰਾਗਾ ਪੁੰਨਦੇ। ਹੋ ਗਿਆ ਕਵਿਲਾ ਮੈਨੂੰ ਟਲ ਗਈਆਂ ਛਾਵਾਨੀ, ਵੇਲਿਆਂ ਚੋਂ ਮੁੜ ਆਈਆਂ ਮੱਝੀਆਂ ਤੇ ਗਾਵਾਨੀ। ਹੋ ਗਿਆ ਕਵਿਲਾ ਮੈਨੂੰ ਟਲ ਗਈਆਂ ਛਾਵਾਨੀ, ਵੇਲਿਆਂ ਚੋਂ ਮੁੜ ਆਈਆਂ ਮੱਝੀਆਂ ਤੇ ਗਾਵਾਨੀ। ਹਾਂ ਪਾਇਆ ਚਿੜੀਆਂ ਨੇ ਚੀਕ ਚਿਹਾੜਾ, ਨੀ ਪੀੜਾਂ ਦਾ ਪਰਾਗਾ ਪੁੰਨਦੇ। ਪੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਦੁੱਖਾਂ ਦਾ ਪਰਾਗਾ ਪੁੰਨਦੇ। ਛੇਤੀ ਛੇਤੀ ਕਰੀ ਕੇ ਮੈਂ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਤੁਰ ਗਿਆ ਪੂਰਨੀ। ਛੇਤੀ ਛੇਤੀ ਕਰੀ ਕੇ ਮੈਂ ਜਾਣਾ ਬੜੀ ਦੂਰ ਨੀ, ਜਿੱਥੇ ਮੇਰੇ ਹਾਣੀਆਂ ਦਾ ਤੁਰ ਗਿਆ ਪੂਰਨੀ। ਹਾਂ ਉਸ ਪਿੰਡ ਦਾ ਸੁਣੀ ਦੈਰਾ ਮਾੜਾ, ਨੀ ਦੁੱਖਾਂ ਦਾ ਪਰਾਗਾ ਪੁੰਨਦੇ। ਪੱਠੀ ਵਾਲੀਏ ਚੰਬੇ ਦੀਏ ਡਾਲੀਏ, ਨੀ ਦੁੱਖਾਂ ਦਾ ਪਰਾਗਾ ਪੁੰਨਦੇ। ਸੌ ਗਈਆਂ ਹਵਾਵਾਂ ਰੋ ਰੋ ਘਰ ਵਿਰਲਾ ਆਪਣੀ, ਤਾਰਿਆਂ ਨੂੰ ਚੜ ਗਿਆ ਮੱਠਾ ਮੱਠਾ ਤਾਪਨੀ। ਸੌ ਗਈਆਂ ਹਵਾਵਾਂ ਰੋ ਰੋ ਘਰ ਵਿਰਲਾ ਆਪਣੀ, ਤਾਰਿਆਂ ਨੂੰ ਚੜ ਗਿਆ ਮੱਠਾ ਮੱਠਾ ਤਾਪਨੀ। ਹਏ ਜੰਜ ਸਾਵਾਂ ਦੀ ਤੋਰਸ ਗਿਆ ਲਾੜਾ, ਨੀ ਦੁੱਖਾਂ ਦਾ ਪਰਾਗਾ ਪੁੰਨਦੇ। ਪੱਠੀ ਵਾਹੜੀਏ ਚੰਬੇ ਦੀਏ ਡਾਲੀਏ, ਨੀ ਪੀੜਾਂ ਦਾ ਪਰਾਗਾ ਪੁੰਨਦੇ, ਨੀ ਦੁੱਖਾਂ ਦਾ ਪਰਾਗਾ ਪੁੰਨਦੇ। ਮੇਰੋ ਲਈ ਪੰਜਾਬੀ ਵਿਭਾਗ ਦੇ ਮੁਖੀ ਪ੍ਰੋਫੈਸਰ ਪਰਮਜੀਤ ਕੌਰ, ਮੇਰੇ ਬਾਕੀ ਬਹੁਤ ਹੀ ਸਤਿਕਾਰਯੋਗ ਸਟਾਫ ਸਾਥੀ ਤੇ ਪਿਆਰੇ ਵਿਦਿਆਰਥੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਪੰਜਾਬੀ ਵਿਭਾਗ ਅਤੇ ਪੰਜਾਬੀ ਸਾਹਿਤ ਸਭਾ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਪੰਜਾਬੀ ਕਾਵ ਉਚਾਰਨ, ਕਾਵ ਗਾਇਨ
मुकाबले का आयोजन किया। बहुत ये वधिया उपराला हैगा, मैं सारी कवितावां नहीं सुन सकिया, कुछ जे मैं करके यकीनन तौर पर कुछ विद्यार्थियों ने मौलिक रचनावां सुनाईयां होणगीयां और कुछ ने जिहड़ियां दूसरे शायरां दीयां कवितावां पेश कीतियां होणगीयां। कविता साहित दी वो खूबसूरत विधा जिहड़ी तुहाडे जज़्बातां दा स्पोंटेनियस तरीके दे विच प्रगटावा करदी, इट्स स्पोंटेनियस ओवरफ्लो ऑफ द फीलिंग्स। वर्ड्सवर्थ ने कविता दी गल करदे हुए कहा सीगा, और ये वक्खरे वक्खरे दौरां चों लंघदी है। जवानी वेले कविता होर हुंदी आ, हौली हौली चलदी चलदी कविता अगे पहुंच जांदी आ, पर मैं हमेशा ये विश्वास करदा कि साहित दी कोई भी विधा चाहे हैगी आ, जिन्ना चिर ओह समाज नाल कह के नहीं लंघदी, जिन्ना चिर वो समाजिक सरोकार नहीं रखदी, उन्ना चिर वो बहुता कुछ निजवाद तक तां जायजा। जदों असीं पब्लिक डोमेन च किसी चीज़ नूं लैके आउणा, जनतक करना हैगा, लोगों की कचहरी च लैके आना, तो उसकी समाजिक साक्षरता होनी चाहिए, उसकी समाजिक प्रासंगिकता होनी लाजमी हैगी है। निजी बलबले ने प्रगट कर लो, लिख लो, जदों कोई दस्तावेज बनना जिहड़ी चीज़ ने, तो उस च निज तो जिहड़ा सफर है वो अगे वधना चाहिए, और हमें अक्सर वधदा हैगा है। निज तो पर तक का सफर जिहड़ा है वो हुंदा हैगा। कविता कई शायर जिस तरह करदे ने, मेरे डॉक्टर दीवान सिंह काले पानी होरां दी गल याद आउंदी आ, उन्होंने एक जगह लिखिया सी कि पिंजरे च ताड़े हुए पंछी दे जिहड़े बोल ने वो कविता बन जांदी आ। किसी ने कविता नूं सट फेटां दी गल कहता, किसी ने कविता नूं प्रेम दी गल कहता, किसी ने कविता नूं जुझारू जिहड़ा पक्ष सी उह लिआंदा, और एक समां सी आजादी दी लड़ाई दे विच बड़ा कुछ अजिहा सिरजिआ गिआ जिहड़ा लोकां नूं प्रेरणा दिंदा सी, उत्साह दिंदा सी, और लोक अगे वधदे सी। ते साडी तां खुशकिस्मती इह आ कि जो सानू विरासत मिली है, बहुत वड्डी विरासत मिली है, साहिब श्री गुरु ग्रंथ साहिब जी दे रूप दे विच, सारा साहिब श्री गुरु ग्रंथ साहिब जी काव्यक रूप दे विच सिरजिआ गिआ, रागां दे विच सिरजिआ गिआ हैगा, और किते भी कोई ना लय टुटदी है, किते भी ना कोई बिना काव्यक पक्ष तो कोई गल आउंदी है, मतलब एड्डी वड्डी जो विरासत नूं सारे नूं कविता दे रूप दे विच पेश करना, तो यकीनन तौर ते कविता तो खूबसूरत विधा कोई होर नहीं हो सकती। सो मैं एक बार फिर पंजाबी विभाग नूं मुबारकबाद दिंदा, जेतु जिन्हां बच्चों ने इनाम जितने ने उन्हां नूं मुबारकबाद दिंदा, ते जिन्हां ने हिस्सा लिया उन्हां नूं मुबारक, सारे स्टाफ नूं बहुत बहुत मुबारक जिन्हां ने आयोजन किया, धन्यवाद। अपनी लिखी कविता के दो गजल के शेर हैगे ने, ना विसाखियां दी गल ना सहारियां दी गल, असी करदे सदा चन तारियां दी गल, सोच रखो उच्ची रहो चढ़दी कला दे विच, सोच रखो उच्ची रहो चढ़दी कला दे विच, एवें करिया ना करो हंबे हारियां दी गल।